पुनसीसा बंदो बार बार जगदीशा जिसमें है अमृत ज्ञान है माणक भगत बैराग श्री गुरु ग्रंथ साहिब उदद बंदों कार्य अनुराग एकंकारा सतगुरु तेह प्रसाद सच होए वाहे गुरु जी की फतेह बिघ्न विनाशन सो सतनाम श्री वाहिगुरु साहिब जी दोहरा अपर जहां कह सुध गई सुन सुन सब बिस्माए भय त्यार आगमन हित सनबंधी समुदाय अपर जहां कह सुध गई सुन सुन सब बिस्माए सतगुरु गरीब नवाज सच्चे पातशाह दासां गरीबां सिखां सेवकां साडे सारिआं दी इज्जत रखण वाले पत रखण वाले दया करन वाले रहमतां करन वाले बख्शिशां करन वाले हाजरा हजूर जहरा जहूर सर्ब कला भरपूर अंतरयामी दुखां कलेशां तो मुक्ति दवाउण वाले धन धन अंतरयामी सतगुरु गरीब नवाज धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज बड़े ही प्यार नाल दोवें हथ जोड़ के गज के आखो जी धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सतगुरु जी की पवित्र पावन हाजरी दे विच सुभाए मान गुरु जी की प्यारी साजी नवाजी सतगुरु जी का रूप गुरु खालसा संगत जी आप जी भागा वाले हो जो सच्चे पातशाह महाराज जी गरीब नवाज जी के सोहने दर्शन किए हैं दर्शन परसे गुरु कै जन्म मरण दुख जाए आप जी बड़े ही प्यार नाल सतगुरु जी के सोहने दर्शन कर रहे हो दोवें हाथ जोड़ के गज के सारी संगत फतेह बुलाओ जी वाहिगुरु जी का खालसा वाहिगुरु जी की फतेह लड़ीवार कथा दल भंजन गुरसूरमा बड़ जोधा बहु परि उपकारी श्री गुरु हरगोबिंद साहब जी की आप जी सरवण कर रहे हो कल आप जी ने सरवण किया गरीब नवाज साहब जी के वड्डे साहबजादे बाबा जी बाबा गुरदित्ता साहिब जी 25 सालां दी उम्र दे विच जवानी दी उम्र दे विच अपना शरीर त्याग गए उस समय जो माहौल बनिया गुरु दे सिख ने आ के महाराज जी नूं दसिया सच्चे पातशाह बाबा गुरदित्ता जी शरीर त्याग गए हन महाराज मुखी सिखां नूं लै के उस पासे आए हन सारा परिवार गुरु जी दा आया सारियां संगतां बैराग करन लगियां हन बहुत बैराग वाला माहौल बन गया क्योंकि किसी के चित चेते विच भी नहीं सी भी महापुरख बाबा जी बाबा गुरदित्ता जी शरीर त्याग देणगे और इन्नी छोटी उम्र दे विच बाबा जी ने शरीर त्यागया बहुत सारे गुरसिख तां इह समझदे सन कि गुरु हरगोबिंद साहिब जी ने अपने तो बाद गुरता गद्दी जो है वह भी बाबा गुरदित्ता जी नूं ही देनी है पर बाबा गुरदित्ता जी का इस तरीके नाल बेवक्त शरीर त्याग देना संगतां दे विच बहुत वड्डा बैराग दा दरिया ही वहन लग पिया सारियां संगतां बैराग करन लग पईआं गुरु महाराज जी ने बाबा गुरदित्ता जी दे शरीर दा इशनान कराउण दा हुकम कीता नवें वस्त्र पवाए गए चंदन की चिखा चिणी तो बाबा गुरदित्ता साहब जी के शरीर का संस्कार किया गया जी कल आप जी ने सरवण किया
ਜਿਹੜੀ ਬਾਬਾ ਜੀ ਨੇ ਆਪਦੇ ਸਿਰਾਣੇ ਉਹ ਨਿੰਮ ਦੀ ਸੋਟੀ ਗੱਡੀ ਸੀਗੀ। ਮਹਾਰਾਜ ਨੇ ਸਿੱਖਾਂ ਨੂੰ ਕਿਹਾ ਸਿੱਖੋ ਇਹ ਨਹੀਂ ਪੁੱਟਣੀ, ਸਮਾਂ ਆਏਗਾ ਇਹ ਨਿੰਮ ਦਾ ਬੜਾ ਵੱਡਾ ਰੁੱਖ ਹੋ ਜਾਏਗਾ। ਸੋ ਅੱਜ ਵੀ ਉੱਥੇ ਉਹ ਰੁੱਖ ਯਾਦਗਾਰ ਹੈ। ਕੌਣ ਹੈ ਜਿਹਦੇ ਪੁੱਤਰ ਸਰੀਰ ਤਿਆਗ ਜਾਵੇ ਅਤੇ ਸਾਧ ਸੰਗਤ ਜੀ ਉਹ ਕੜਾਹ ਪ੍ਰਸ਼ਾਦ ਦੀ ਦੇਗ ਕਰਾਵੇ? ਇਹ ਧੰਨ ਗੁਰੂ ਹਰਗੋਬਿੰਦ ਸਾਹਿਬ ਹੀ ਹਨ। ਮਹਾਰਾਜ ਨੇ ਗੁਰਸਿੱਖਾਂ ਨੂੰ ਹੁਕਮ ਕੀਤਾ, ਭਾਈ ਸਿੱਖੋ ਕੜਾਹ ਪ੍ਰਸ਼ਾਦ ਦੀ ਦੇਗ ਬਣਾਓ। ਕੜਾਹ ਪ੍ਰਸ਼ਾਦ ਦੀ ਦੇਗ ਬਣਾਈ ਗਈ, ਸਿੱਖ ਸੰਗਤਾਂ ਵਿੱਚ ਵਰਤਾਈ। ਮਹਾਰਾਜ ਜੀ ਨੇ ਬਚਨ ਕੀਤਾ ਇੱਥੇ ਸਦਾ ਹੀ ਕੜਾਹ ਪ੍ਰਸ਼ਾਦ ਵਰਤੇਗਾ। ਬਾਬਾ ਗੁਰਦਿੱਤਾ ਜੀ ਦੇ ਅਸਥਾਨ 'ਤੇ ਸਮੇਂ ਨਾਲ ਇਹ ਅਸਥਾਨ ਬਹੁਤ ਵੱਡਾ ਬਣ ਜਾਏਗਾ। ਜਿਹੜਾ ਇਸ ਅਸਥਾਨ ਦੇ ਦਰਸ਼ਨ ਕਰੇਗਾ ਭਾਵਨਾ ਦੇ ਨਾਲ, ਜਿਹੜੀ ਵੀ ਮੁਰਾਦ ਮੰਗੇਗਾ ਉਹਨੂੰ ਪ੍ਰਾਪਤ ਹੋਵੇਗੀ। ਇੱਥੇ ਕੜਾਹ ਪ੍ਰਸ਼ਾਦ ਕਰਨ ਵਾਲੇ ਦੇ ਪਾਪ ਨਾਸ਼ ਹੋਣਗੇ। ਇੱਥੋਂ ਸੰਗਤਾਂ ਰੱਜ ਰੱਜ ਕੇ ਕੜਾਹ ਪ੍ਰਸ਼ਾਦ ਛਕਿਆ ਕਰਨਗੀਆਂ। ਉਹ ਬਚਨ ਅੱਜ ਵੀ ਪੂਰੇ ਹਨ। ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਇਹ ਬਚਨ ਜਿਹੜੇ ਹਨ ਉਹ ਬਾਬਾ ਜੀ ਦੇ ਅਸਥਾਨ ਦੇ ਬਾਹਰ ਲਿਖੇ ਹਨ। ਸਾਡੇ ਪੁਰਾਣੇ ਗੁਰਸਿੱਖ ਬਜ਼ੁਰਗਾਂ ਨੇ ਇਹ ਬਚਨ ਪ੍ਰਚਲਿਤ ਕੀਤੇ ਹਨ। ਕੱਲ੍ਹ ਵੀ ਬੇਨਤੀ ਕੀਤੀ ਸੀ, ਅੱਜ ਫਿਰ ਕਰਦੇ ਹਾਂ। ਬਾਬਾ ਗੁਰਦਿੱਤਾ ਜੀ ਉਹ ਮਹਾਨ ਹਸਤੀ ਹਨ ਜਿਨ੍ਹਾਂ ਨੇ ਮੁਸਲਮਾਨ ਫਕੀਰ ਸਾਈਂ ਬੁੱਢਣ ਸ਼ਾਹ ਜੀ ਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਰੂਪ ਵਿੱਚ ਦਰਸ਼ਨ ਦਿੱਤੇ ਸਨ ਜੀ। ਇਹ ਕੋਈ ਆਮ ਸਰੀਰ ਨਹੀਂ ਸਨ। ਬਾਬਾ ਸ਼੍ਰੀ ਚੰਦਰ ਜੀ ਦੀਆਂ ਬਹੁਤ ਸਾਰੀਆਂ ਬਖਸ਼ਿਸ਼ਾਂ ਬਾਬਾ ਗੁਰਦਿੱਤਾ ਸਾਹਿਬ ਜੀ ਨੇ ਪ੍ਰਾਪਤ ਕੀਤੀਆਂ। ਬਾਬਾ ਸ਼੍ਰੀ ਚੰਦ ਜੀ ਨੇ ਇਹ ਕਿਹਾ ਸੀ ਕਿ ਜਿੰਨਾ ਜਪ ਤਪ ਅਸੀਂ ਕੀਤਾ ਹੈ ਨਾ ਉਹ ਸਾਰਾ ਹੀ ਬਾਬਾ ਗੁਰਦਿੱਤਾ ਜੀ ਨੂੰ ਦਿੱਤਾ ਜੀ। ਸੋ ਬਾਬਾ ਸ਼੍ਰੀ ਚੰਦ ਜੀ ਨੇ 150 ਸਾਲ ਉਮਰ ਹੋਈ ਬਾਬਾ ਸ਼੍ਰੀ ਚੰਦ ਜੀ ਦੀ, ਅਤੇ ਬਾਬਾ ਸ਼੍ਰੀ ਚੰਦ ਸਾਹਿਬ ਜੀ ਨੇ ਜਿੰਨਾ ਵੀ ਜਪ ਤਪ ਕੀਤਾ ਸਾਧ ਸੰਗਤ ਜੀ ਉਹ ਸਾਰਾ ਬਾਬਾ ਗੁਰਦਿੱਤਾ ਜੀ ਦੀ ਝੋਲੀ ਪਾ ਕੇ ਗਏ ਸਨ। ਬੜੀਆਂ ਵੱਡੀਆਂ ਬਰਕਤਾਂ ਦੇ ਖਜ਼ਾਨੇ ਹਨ ਸ਼੍ਰੀ ਬਾਬਾ ਜੀ ਬਾਬਾ ਗੁਰਦਿੱਤਾ ਸਾਹਿਬ ਜੀ ਦੇ ਕੋਲ। ਜਦੋਂ ਵੀ ਅਨੰਦਪੁਰ ਸਾਹਿਬ ਜਾਓ, ਕੀਰਤਪੁਰ ਸਾਹਿਬ ਜਾਓ, ਸਮਾਂ ਬਣੇ ਇਹਨਾਂ ਸਥਾਨਾਂ ਦੀ ਯਾਤਰਾ ਜ਼ਰੂਰ ਕਰਿਆ ਕਰੋ ਜਿੱਥੇ ਸਤਿਗੁਰਾਂ ਦੇ ਇੰਨੇ ਇੰਨੇ ਵੱਡੇ ਮਹਾਨ ਅਸਥਾਨ ਹਨ। ਉਸ ਰੁੱਖ ਦੇ ਦਰਸ਼ਨ ਕਰਨ ਦਾ ਫਲ ਕੀ ਹੈ? ਬਾਬਾ ਗੁਰਦਿੱਤਾ ਜੀ ਦੇ ਦਰਸ਼ਨ ਕਰਨ ਦਾ ਫਲ ਜੀ। ਜਦੋਂ ਦਾਸ ਬਹੁਤ ਛੋਟਾ ਸੀਗਾ ਅਤੇ ਅਸੀਂ ਟਰੱਕ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ ਸਾਂ, ਉਦੋਂ ਬਾਬਾ ਗੁਰਦਿੱਤਾ ਜੀ ਦੇ ਅਸਥਾਨ ਦੇ ਦਰਸ਼ਨ ਕੀਤੇ ਸਨ। ਅਤੇ ਉਸ ਸਮੇਂ ਛੱਤ ਨਹੀਂ ਸੀ, ਅਤੇ ਜਿਵੇਂ ਅੱਜ ਉੱਥੇ ਟਾਈਲਾਂ ਲੱਗੀਆਂ ਨੇ ਵਧੀਆ, ਉਦੋਂ ਇੱਟਾਂ ਦਾ ਹੀ ਫਰਸ਼ ਸੀਗਾ ਉੱਥੇ, ਅਤੇ ਸਾਰਾ ਗੁਰਦੁਆਰਾ ਓਪਨ ਸੀਗਾ। ਰੁੱਖ ਦੂਰੋਂ ਹੀ ਉਹ ਨਜ਼ਰ ਆਉਂਦਾ ਸੀ। ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨਾਂ ਵਾਲੀ ਪਾਲਕੀ ਸਾਹਿਬ ਉੱਥੇ ਬਣੀ ਹੋਈ ਸੀ। ਅੱਜ ਹੁਣ ਉੱਥੇ ਸੋਹਣਾ ਅਸਥਾਨ ਬਣਿਆ। ਹੁਣ ਆਪਾਂ ਅੱਗੋਂ ਕਥਾ ਸੁਣੀਏ। ਬਹੁਤ ਸਾਰੀਆਂ ਸੰਗਤਾਂ ਨੂੰ ਆਸੇ ਪਾਸੇ ਪਤਾ ਲੱਗ ਗਿਆ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਸੁਨੇਹੇ ਭੇਜ ਦਿੱਤੇ ਕਿ ਭਾਈ ਸਿੱਖੋ ਸਿੱਖ ਸੰਗਤਾਂ ਆਉਣ, ਕਿਉਂਕਿ ਬਾਬਾ ਗੁਰਦਿੱਤਾ ਜੀ ਦੇ ਪ੍ਰਥਾਏ ਜਪ ਤਪ ਵੀ ਕਰਨਾ ਹੈ, ਕਥਾ ਕੀਰਤਨ ਵੀ ਕਰਨਾ ਹੈ, ਲੰਗਰ ਵੀ ਲਾਉਣੇ ਹਨ। ਮਰਿਆਦਾ ਹੈ, ਜਦੋਂ ਕੋਈ ਸਰੀਰ ਤਿਆਗੇ ਉਹਦੇ ਪਿੱਛੋਂ ਇਹ ਸਭ ਕੁਝ ਕੀਤਾ ਜਾਂਦਾ ਹੈ। ਅਤੇ ਬਾਬਾ ਗੁਰਦਿੱਤਾ ਜੀ ਦੇ ਜਪ ਤਪ ਦੇ ਵਾਸਤੇ ਨਾ ਸਾਧ ਸੰਗਤ ਜੀ ਪਾਠ ਵਾਸਤੇ ਮਹਾਰਾਜ ਨੇ ਸਿੱਖ ਧੀਰਮੱਲ ਕੋਲ ਭੇਜੇ ਸਨ। ਧੀਰਮੱਲ ਕੋਈ ਹੋਰ ਨਹੀਂ, ਧੀਰਮੱਲ ਬਾਬਾ ਗੁਰਦਿੱਤਾ ਜੀ ਦਾ ਪੁੱਤਰ ਹੈ ਜੀ। ਉਮਰ ਧੀਰਮੱਲ ਦੀ ਮਸਾਂ ਹੀ 13-14 ਸਾਲ ਹੋਵੇਗੀ ਉਸ ਸਮੇਂ ਜਦੋਂ ਦੀ ਇਹ ਗੱਲ ਹੈ। 13-14 ਸਾਲਾਂ ਦੀ ਉਮਰ ਵਿੱਚ ਹੀ ਬਾਬਾ ਧੀਰਮੱਲ ਜੀ ਗੁਰੂ ਹਰਗੋਬਿੰਦ ਸਾਹਿਬ ਤੋਂ ਬਾਗੀ ਹੋ ਗਏ ਸਨ ਜੀ। ਮਹਾਰਾਜ ਨੇ ਕਿਹਾ ਸੀ ਨਾਲੇ ਤਾਂ ਧੀਰਮੱਲ ਨੂੰ ਸੱਦੋ, ਨਾਲੇ ਉਹਨੂੰ ਕਹੋ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈ ਕੇ ਆਵੇ, ਬਾਬਾ ਗੁਰਦਿੱਤਾ ਜੀ ਦੇ ਪ੍ਰਥਾਏ ਪਾਠ ਕਰਾਉਣਾ। ਪਰ ਧੀਰਮੱਲ ਜੀ ਨਾ ਆਪ ਆਏ ਅਤੇ ਨਾ ਹੀ ਉਹਨਾਂ ਪਾਠ ਕਰਨ ਲਈ ਸਰੂਪ ਹੀ ਦਿੱਤਾ ਜੀ। ਅਸਲ ਵਿੱਚ ਰੂਹਾਂ ਜਿਹੜੀਆਂ ਹੁੰਦੀਆਂ ਨਾ ਸੰਗਤ ਜੀ, ਉਹ ਪਿੱਛੋਂ ਟ੍ਰੇਨਡ ਹੁੰਦੀਆਂ। ਜੇ ਤਾਂ ਚੰਗੀ ਰੂਹ ਹੈ, ਪਿੱਛੋਂ ਕੋਈ ਚੰਗੀ ਰੂਹ ਆਈ ਹੈ,
ਅਤੇ ਬਚਪਨ ਵਿੱਚ ਹੀ ਉਹਨੇ ਚੰਗੇ ਕੰਮ ਕਰਨ ਲੱਗ ਪੈਣੇ ਹਨ। ਅਤੇ ਬਾਬਾ ਧੀਰ ਮੱਲ ਵੇਖੋ ਬਚਪਨ ਵਿੱਚ ਹੀ ਵਿਰੋਧ ਤਾਂ ਕਰਨ ਲੱਗ ਪਏ। ਬਾਬਾ ਧੀਰ ਮੱਲ ਜੀ ਨੇ ਸਰੂਪ ਤੱਕ ਨਹੀਂ ਦਿੱਤਾ, ਆਪਣੇ ਪਿਤਾ ਜੀ ਦੇ ਪਾਠ ਵਾਸਤੇ ਵੀ ਸਰੂਪ ਨਹੀਂ ਦਿੱਤਾ। ਕਿੰਨਾ ਉਹਨਾਂ ਦੇ ਅੰਦਰ ਗੁੱਸਾ ਭਰਿਆ ਹੋਏਗਾ। ਹੁਣ ਆਪਾਂ ਅੱਗੋਂ ਕਥਾ ਸੁਣੀਏ ਪਿਆਰ ਨਾਲ, ਗੱਜ ਕੇ ਸਾਰੀ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ ਅਪਰ ਜਹਾਂ ਕਹਿ ਸੁਧ ਗਈ, ਸੁਣ ਸੁਣ ਸਭ ਬਿਸਮਾਏ। ਜਿੱਥੇ ਜਿੱਥੇ ਖਬਰਾਂ ਪਹੁੰਚੀਆਂ ਨਾ ਕਿ ਬਾਬਾ ਗੁਰਦਿੱਤਾ ਜੀ ਸਰੀਰ ਤਿਆਗ ਗਏ, ਸੁਣ ਸੁਣ ਕੇ ਸਾਰੇ ਹੈਰਾਨ ਹੋ ਗਏ। ਕਿਉਂ? ਵੀ ਇੰਨੀ ਛੋਟੀ ਉਮਰ, ਜਵਾਨੀ ਦੀ ਉਮਰ ਹੈ 25 ਸਾਲ ਅਜੇ ਉਮਰ ਹੈ, ਇੰਨੀ ਛੋਟੀ ਉਮਰ ਹੀ ਬਾਬਾ ਜੀ ਨੇ ਸਰੀਰ ਤਿਆਗ ਦਿੱਤਾ। ਫਿਰ ਕੋਈ ਦੁੱਖ ਨਹੀਂ, ਕੋਈ ਸੰਤਾਪ ਨਹੀਂ, ਕੋਈ ਜੰਗ ਨਹੀਂ, ਕੋਈ ਬਿਮਾਰੀ ਨਹੀਂ, ਫਿਰ ਕਿਉਂ ਸਰੀਰ ਤਿਆਗ ਦਿੱਤਾ? ਸਾਰੇ ਹੈਰਾਨ ਹੋ ਗਏ ਹੈ ਇਹ ਗੱਲ ਸੁਣ ਕੇ ਵੀ ਬਾਬਾ ਜੀ ਨੇ ਸਰੀਰ ਵੀ ਤਿਆਗ ਦਿੱਤਾ। ਭਾਏ ਤਿਆਰ ਆਗਮਨ ਹਿੱਤ ਸੰਬੰਧੀ ਸਮੁਦਾਏ, ਜਿੰਨੇ ਵੀ ਸੰਬੰਧੀ ਰਿਸ਼ਤੇਦਾਰ ਸਨ ਨਾ ਉਹ ਸਾਧ ਸੰਗਤ ਜੀ ਸਾਰੇ ਫਿਰ ਤਿਆਰ ਹੋਏ ਕਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਚੱਲੀਏ। ਬਸ ਹੈ ਗ੍ਰਾਮ ਰਮਦਾਸ ਕੇ ਬ੍ਰਿਧ ਕੋ ਪੁੱਤਰ ਸੁਭਾਗ। ਰਮਦਾਸ ਪਿੰਡ ਵਿੱਚ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਪੁੱਤਰ ਬਾਬਾ ਭਾਨਾ ਜੀ ਰਹਿੰਦੇ ਸਨ ਜੀ। ਬਾਬਾ ਭਾਨਾ ਜੀ ਨੂੰ ਪਤਾ ਲੱਗਾ, ਉਹ ਵੀ ਆਪਣੇ ਘਰੋਂ ਤੁਰੇ। ਸੁਣ ਤਿਆਰੀ ਤੂਰਨ ਕਰੀ ਗੁਰਦਿਸ਼ ਆਵਨ ਲਾਗ। ਗੁਰੂ ਸਾਹਿਬ ਵਾਲੇ ਪਾਸੇ ਆਉਣ ਲੱਗੇ ਵੀ ਚੱਲੀਏ, ਕੀਰਤਪੁਰ ਸਾਹਿਬ ਚੱਲੀਏ, ਮਹਾਰਾਜ ਦੇ ਚਰਣਾਂ ਵਿੱਚ ਚੱਲੀਏ। ਬਾਬਾ ਗੁਰਦਿੱਤਾ ਜੀ ਨੇ ਸਰੀਰ ਤਿਆਗ ਦਿੱਤਾ। ਚਾਉ ਪਈ ਚੱਲਿਓ ਬਟਾਲੇ ਕੇ ਮਗ ਆਇਓ। ਤੇ ਚੱਲਦਿਆਂ ਚੱਲਦਿਆਂ ਉਹ ਬਟਾਲੇ ਆਏ ਸਾਧ ਸੰਗਤ ਜੀ। ਗੱਜ ਕੇ ਆਖੋ ਵਾਹਿਗੁਰੂ। ਬਟਾਲੇ ਕੀ ਹੈ? ਬਾਬਾ ਗੁਰਦਿੱਤਾ ਜੀ ਦੇ ਸਹੁਰੇ ਹਨ ਸਾਧ ਸੰਗਤ ਜੀ। ਹਾਂਜੀ, ਰਾਮੈ ਸੰਗ ਮਿਲਿਓ ਸਭ ਗਾਇਓ। ਬਾਬਾ ਗੁਰਦਿੱਤਾ ਜੀ ਦੇ ਸਹੁਰੇ ਆ ਕੇ ਖਬਰ ਦਿੱਤੀ ਉਹਨਾਂ ਨੇ, ਉਹਨਾਂ ਵੀ ਬੜਾ ਅਫਸੋਸ ਕੀਤਾ। ਉਹਨਾਂ ਦੇ ਤੇ ਜਵਾਈ ਭਾਈ ਸਨ ਬਾਬਾ ਗੁਰਦਿੱਤਾ ਜੀ, ਤੇ ਸਾਧ ਸੰਗਤ ਜੀ ਉਹ ਵੀ ਫਿਰ ਨਾਲ ਤੁਰੇ। ਕਰਤ ਸ਼ੋਕ ਸੋ ਪੀ ਹੋਏ ਤਿਆਰ, ਬੜਾ ਬੈਰਾਗ ਤੇ ਹੈਰਾਨੀ ਹੈ ਸੋ ਉਹ ਵੀ ਤਿਆਰ ਹੋਏ। ਗਮਨ ਕੀਨ ਪਿਖ ਭਈ ਸਕਾਰ, ਸਵੇਰ ਹੁੰਦਿਆਂ ਹੀ ਰਾਤ ਨੂੰ ਬਾਬਾ ਭਾਨਾ ਜੀ ਬਟਾਲੇ ਪਹੁੰਚੇ, ਸਵੇਰ ਹੁੰਦਿਆਂ ਹੀ ਕੀਰਤਪੁਰ ਸਾਹਿਬ ਨੂੰ ਚਾਲਾ ਪਾ ਦਿੱਤਾ। ਸ੍ਰੀ ਕੀਰਤਪੁਰ ਮਹਿ ਆਈ, ਹਾਂਜੀ, ਸਤਿਗੁਰ ਸੋ ਮਿਲ ਗਰੀਬ ਨਿਵਾਈ, ਤੇ ਕੀਰਤਪੁਰ ਸਾਹਿਬ ਵਿੱਚ ਆ ਗਏ। ਆਖੋ ਵਾਹਿਗੁਰੂ ਵਾਹਿਗੁਰੂ। ਬਾਬਾ ਭਾਨਾ ਜੀ ਨੇ ਤੇ ਗੁਰੂ ਸਾਹਿਬ ਜੀ ਦੇ ਕੁੜਮ ਬਾਬਾ ਰਾਮਾ ਜੀ ਨੇ ਮਹਾਰਾਜ ਜੀ ਨੂੰ ਮੱਥਾ ਟੇਕਿਆ ਜੀ। ਕੀਰਤਪੁਰ ਸਾਹਿਬ ਵਿੱਚ ਬਹੁਤ ਬੈਰਾਗ ਦਾ ਮਾਹੌਲ ਸੀਗਾ। ਰਾਮੇ ਸਹਿਤ ਬੈਠ ਤਬ ਗਏ, ਬਾਤ ਕਰਤ ਗੁਰਸਿੱਤ ਕੀ ਗੁਰਸੁੱਤ ਕੀ ਭਏ। ਬਾਬਾ ਭਾਨਾ ਜੀ ਤੇ ਬਾਬਾ ਰਾਮਾ ਜੀ ਬੈਠ ਗਏ ਤੇ ਬਾਬਾ ਗੁਰਦਿੱਤਾ ਜੀ ਦੀਆਂ ਗੱਲਾਂ ਸ਼ੁਰੂ ਹੋਈਆਂ ਜੀ। ਹਰੀ ਚੰਦ ਭਾਗਣ ਅਰ ਦੁਆਰਾ, ਇਹ ਸਭ ਗੇ ਪਰ ਲੋਕ ਮਝਾਰਾ। ਸਾਹਿਬ ਜ਼ਾਦੇ ਭੱਲੇ ਤੇ ਹਣ, ਸੁਨਤ ਸ਼ੋਕ ਕੀਨਸ ਜੁਤ ਗੇ ਹਣ। ਬਾਬਾ ਗੁਰਦਿੱਤਾ ਜੀ ਦੇ ਨਾਨਾ ਜੀ ਤੇ ਉਹਨਾਂ ਦੇ ਨਾਨੀ ਜੀ ਉਹ ਤਾਂ ਪਹਿਲਾਂ ਹੀ ਸਰੀਰ ਛੱਡ ਗਏ ਸੀਗੇ, ਤੇ ਇਹਦੇ ਤੋਂ ਇਲਾਵਾ ਭਾਈ ਸਾਈ ਦਾਸ ਜੀ ਵੀ ਸਰੀਰ ਤਿਆਗ ਗਏ ਸਨ। ਉਹਨਾਂ ਵੀ ਸਾਧ ਸੰਗਤ ਜੀ ਬਾਬਾ ਗੁਰਦਿੱਤਾ ਜੀ ਨੂੰ ਪੁੱਤਰਾਂ ਵਾਂਗੂ ਪਿਆਰ ਕੀਤਾ ਸੀਗਾ ਜੀ। ਸਾਈ ਦਾਸ ਜੀ ਨੇ ਉਹ ਵੀ ਸਰੀਰ ਤਿਆਗ ਗਏ ਸਨ। ਮਾਸੀ ਮਾਸੜ ਜੀ ਸਭ ਸਰੀਰ ਤਿਆਗ ਗਏ ਸਨ। ਸੋ ਸਾਹਿਬਜ਼ਾਦੇ ਭੱਲੇ ਤੇ ਹਣ ਗੁਰੂ ਅਮਰਦਾਸ ਜੀ ਦੇ ਪਰਿਵਾਰ ਦੇ ਵਿੱਚੋਂ, ਫਿਰ ਗੁਰੂ ਅੰਗਦ ਦੇਵ ਜੀ ਦੇ ਪਰਿਵਾਰ ਵਿੱਚੋਂ ਸ਼ੋਕ ਕੀਨਸ ਜੁੱਤ ਗਏ ਹਣ। ਜਿਨ੍ਹਾਂ ਜਿਨ੍ਹਾਂ ਨੇ ਸੁਣਿਆ ਨਾ
ਸਾਰੇ ਸਾਰੇ ਕੀਰਤਪੁਰ ਸਾਹਿਬ ਨੂੰ ਚੱਲ ਪਏ। ਹੈਂ, ਇੱਕਦਮ ਹੀ ਪਤਾ ਲੱਗਾ ਵੀ ਮਹਾਰਾਜ ਦਾ ਪੁੱਤਰ ਸਰੀਰ ਛੱਡ ਗਿਆ। ਮਿਲ ਆਪਸ ਮੈਂ ਦੋਨੋ ਚੱਲੇ, ਸਨੇ ਸਨੇ ਮਗ ਉਲੰਘਤ ਭਲੇ। ਉੱਧਰ ਹੁਣ ਗੋਇੰਦਵਾਲ ਸਾਹਿਬ ਤੇ ਖਡੂਰ ਸਾਹਿਬ ਦੇ ਸਤਿਗੁਰਾਂ ਦੇ ਪਰਿਵਾਰ, ਉਹ ਆਪਸ ਵਿੱਚ ਮਿਲ ਕੇ ਤੇ ਕੀਰਤਪੁਰ ਸਾਹਿਬ ਨੂੰ ਤੁਰੇ ਜੀ। ਪੂਰਬ ਪਹੁੰਚੇ ਪੁਰ ਕਰਤਾਰਾ। ਉਹ ਸੋਚਦੇ ਵੀ ਬਾਬਾ ਗੁਰਦਿੱਤਾ ਜੀ ਦਾ ਪੁੱਤਰ ਧੀਰ ਮੱਲ ਕਰਤਾਰਪੁਰ ਸਾਹਿਬ ਹੈ, ਉਹ ਪਹਿਲਾਂ ਕਰਤਾਰਪੁਰ ਸਾਹਿਬ ਗਏ ਜੀ। ਨਿਸਾ ਪਰੀ ਲਖ ਕੀਨ ਉਤਾਰਾ। ਰਾਤ ਦਾ ਸਮਾਂ ਸੀ, ਉਹਨਾਂ ਕਿਹਾ ਵੀ ਕਰਤਾਰਪੁਰ ਸਾਹਿਬ ਰੁਕਦੇ ਹਾਂ, ਨਾਲੇ ਬਾਬਾ ਜੀ ਦੇ ਪੁੱਤਰ ਨੂੰ ਵੀ ਲੈ ਕੇ ਜਾਂਦੇ ਹਾਂ। ਧੀਰ ਮੱਲ ਸੋ ਮੇਲਾ ਭਇਓ। ਤੇ ਫਿਰ ਉਹ ਬਾਬੇ ਧੀਰ ਮੱਲ ਨੂੰ ਮਿਲੇ ਜੀ। 14-15 ਸਾਲਾਂ ਦੀ ਉਮਰ ਸੀ ਧੀਰ ਮੱਲ ਦੀ। ਆਪਣ ਪ੍ਰਸੰਗ ਸਕਲ ਕਹਿ ਦਿਓ। ਉਹਨਾਂ ਆਪਣਾ ਪ੍ਰਸੰਗ ਦੱਸਿਆ ਵੀ ਅਸੀਂ ਗੁਰੂ ਅਮਰਦਾਸ ਜੀ ਦੇ ਪਰਿਵਾਰ ਦੇ ਹਾਂ, ਗੁਰੂ ਅੰਗਦ ਦੇਵ ਮਹਾਰਾਜ ਦੇ ਪਰਿਵਾਰ ਦੇ ਹਾਂ। ਮੈਂ ਨਹਿ ਗਇਓ ਤਿੰਨਹੋਂ ਕੇ ਪਾਹੀ। ਤੇ ਬਾਬਾ ਧੀਰ ਮੱਲ ਨਾ ਅੱਗੋਂ ਘਰੋੜ ਕੇ ਕਹਿਣ ਲੱਗਾ, ਕਹਿੰਦਾ ਮੈਂ ਨਹੀਂ ਗਿਆ ਮਹਾਰਾਜ ਕੋਲ। ਆਖੋ ਵਾਹਿਗੁਰੂ ਗੁਰੂ ਮਿਹਰ ਕਰੇ ਈਰਖਾ ਤੋਂ ਬਚਾ ਲਏ ਜੀ। ਈਰਖਾ ਬੜੀ ਮਾੜੀ ਆ। ਆਖੋ ਵਾਹਿਗੁਰੂ ਵਾਹਿਗੁਰੂ। ਉਹ ਕਹਿਣ ਲੱਗਾ ਵੀ ਮੈਂ ਨਹੀਂ ਤੇ ਗਿਆ। ਹਾਂਜੀ, ਸ਼ਾਹੋ ਸੰਗ ਮਿਲ ਰਹੋ ਪੁਰ ਮਾਹੀ। ਮੈਂ ਤੇ ਬਾਦਸ਼ਾਹ ਨਾਲ ਸੰਧੀ ਕੀਤੀ ਹੈ ਤੇ ਮੈਂ ਬਾਦਸ਼ਾਹ ਨਾਲ ਮਿਲ ਕੇ ਇਸ ਨਗਰ ਵਿੱਚ ਰਹਿ ਰਿਹਾ। ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਨਹੀਂ ਗਿਆ। ਵੇਖੋ ਗੁਰੂ ਸਾਹਿਬ ਦਾ ਪੁੱਤਰ ਹੈ ਪਰ ਸਿਆਸਤ ਦਾ ਪ੍ਰਭਾਵ ਪੈ ਗਿਆ ਜੀ, ਰਾਜਨੀਤੀ ਦਾ ਪ੍ਰਭਾਵ ਪੈ ਗਿਆ। ਮਿਲੇ ਸੁਣੈ ਬਿਗ੍ਰਹਿ ਤਤਕਾਲਾ, ਸਕਲ ਖਸੋਟੈ ਧਨ ਪੁਰਸ਼ਾਲਾ। ਕਹਿੰਦਾ ਵੀ ਜੇ ਮੈਂ ਗੁਰੂ ਹਰਗੋਬਿੰਦ ਸਾਹਿਬ ਨਾਲ ਮਿਲਿਆ ਤੇ ਬਾਦਸ਼ਾਹ ਮੇਰੇ ਕੋਲੋਂ ਧਨ ਖੋਲੇਗਾ, ਪਿੰਡ ਖੋਲੇਗਾ, ਮੇਰਾ ਕੀ ਬਣੇਗਾ। ਗੁਰੂ ਮਿਹਰ ਕਰੇ ਦੁਨੀਆਂ ਵਾਲ ਨਾਲੋਂ ਟੁੱਟ ਕੇ ਤੇ ਗੁਰੂ ਨਾਲ ਸਾਡੀ ਜੁੜ ਜਾਵੇ ਜੀ। ਜਿਹਨਾਂ ਦੀ ਗੁਰੂ ਨਾਲ ਜੁੜ ਗਈ ਨਾ ਉਹਨਾਂ ਦੀਆਂ ਦੋਵਾਂ ਲੋਕਾਂ ਚ ਸਲਾਮਾਂ। ਤੇ ਦੁਨੀਆਂ ਕੀਆਂ ਵਡਿਆਈਆਂ, ਕਵਨੇ ਆਵੇ ਕਾਮ, ਮਾਇਆ ਕਾ ਰੰਗ ਸਭ ਫਿੱਕਾ, ਜਾਤੋ ਬਿਨਸ ਨਿਦਾਨ। ਦੁਨੀਆਂ ਦੀਆਂ ਵਡਿਆਈਆਂ ਕੰਮ ਨਹੀਂ ਆਉਂਦੀਆਂ। ਜਹਾਂ ਜਾਣਤੇ ਹੋਏ ਉਤਪਾਤ, ਕਿਉਂ ਕਰ ਸਕਹਿ ਸੁਮਤ ਸੋ ਬਾਤ। ਬਾਬਾ ਧੀਰ ਮੱਲ ਨੇ ਅੱਗੋਂ ਕਿਹਾ ਵੀ ਜੇ ਮੈਂ ਉੱਥੇ ਜਾਣਾ ਤੇ ਬਾਦਸ਼ਾਹ ਮੇਰੇ ਨਾਲ ਵਿਗੜ ਜਾਏਗਾ। ਉਹਨੂੰ ਬਾਦਸ਼ਾਹ ਦਾ ਹੀ ਡਰ ਲੱਗੀ ਜਾਂਦਾ ਹੈ। ਹਾਂਜੀ, ਉਚਿਤ ਨਾ ਤੁਮਕੋ ਭੀਤ ਹੈ ਜਾਨਾ। ਵੇਖੋ ਕੋਈ ਕਿਹੋ ਜਿਹਾ ਪੁੱਤ ਹੋਏਗਾ, ਆਪਣੇ ਪਿਤਾ ਦੇ ਵੀ ਇਹੋ ਜਿਹੇ ਸਮੇਂ ਨਹੀਂ ਗਿਆ ਜੀ। ਲੱਖ ਬੰਦੇ ਦਾ ਵੈਰ ਵਿਰੋਧ ਹੋਵੇ, ਇਹੋ ਜਿਹੇ ਸਮੇਂ ਤੇ ਬੰਦਾ ਚਲੇ ਹੀ ਜਾਂਦਾ ਜੀ ਕਿ ਹੁਣ ਸਰੀਰ ਤਿਆਗਿਆ, ਭੋਗ ਪੈਣਾ, ਮੈਂ ਹੁਣ ਹੀ ਚਲੇ ਜਾਵਾਂ। ਪਰ ਕਿਹੋ ਜਿਹਾ ਪੁੱਤ ਹੋਏਗਾ ਵੀ ਇਹੋ ਜਿਹੇ ਸਮੇਂ ਵੀ ਨਹੀਂ ਗਿਆ। ਤੇ ਅੱਗੋਂ ਦੂਜਿਆਂ ਨੂੰ ਵੀ ਰੋਕਤਾ ਬਾਬੇ ਧੀਰ ਮੱਲ ਨੇ ਵੀ ਤੁਹਾਡਾ ਜਾਣਾ ਵੀ ਨਹੀਂ ਬਣਦਾ ਉੱਥੇ। ਸੁਣਹਿ ਸ਼ਾਹੋ ਰਿਸ ਧਰੈ ਮਹਾਨਾ। ਜੇ ਬਾਦਸ਼ਾਹ ਨੂੰ ਪਤਾ ਲੱਗ ਗਿਆ ਵੀ ਤੁਸੀਂ ਗੁਰੂ ਸਾਹਿਬ ਕੋ ਗਏ ਜੇ ਤੇ ਬਾਦਸ਼ਾਹ ਤੁਹਾਡੇ ਨਾਲ ਵਿਗੜ ਜੇਗਾ ਤੇ ਬਾਦਸ਼ਾਹ ਤੇ ਮਹਾਰਾਜ ਕੋ ਮਾਫੀਆਂ ਮੰਗਣ ਦਿਆ ਜੀ, ਗੁਰੂ ਹਰਗੋਬਿੰਦ ਸਾਹਿਬ ਕੋ, ਕਿ ਸੱਚੇ ਪਾਤਸ਼ਾਹ ਚਾਰ ਵਾਰ ਫੌਜ ਭੇਜੀ ਤੇ ਚਾਰੋ ਵਾਰ ਹਾਰ ਗਿਆ, ਹੁਣ ਮੈਂ ਤੁਹਾਡੇ ਨਾਲ ਜੰਗ ਨਹੀਂ ਕਰਾਂਗਾ। ਮਤਲਬ ਕੋਈ ਵਿਰਲਾ ਹੁੰਦਾ ਜੇ ਜਿਹਦਾ ਮਨ ਪਰਮਾਤਮਾ ਤੋਂ ਪ੍ਰਭਾਵਿਤ ਹੋਵੇ। ਤੇ ਮੈਨੂੰ ਮਾਫ ਕਰਿਓ, ਇਹ ਸੱਚਾਈ ਹੈ, ਇਹਦੇ ਤੋਂ ਵਧੀਆ ਖਾਨਦਾਨ ਕੀ ਕਵਾਂਗੇ ਆਪਾਂ ਜੀ, ਇਹਦੇ ਤੋਂ ਉੱਤੇ ਖਾਨਦਾਨ ਕਿਹੜਾ ਕਵਾਂਗੇ। ਬਾਬਾ ਗੁਰਦਿੱਤਾ ਜੀ ਦੇ ਪੁੱਤਰ ਨੇ, ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ ਨੇ, ਤੇ ਮਨ ਬਾਦਸ਼ਾਹ ਤੋਂ ਪ੍ਰਭਾਵਿਤ ਹੋ ਗਿਆ ਜੀ। ਤੇ ਇੱਕ ਬੰਨੇ ਕੋਈ ਨੀਵੀਂ ਜਾਤ ਵਾਲਾ ਪਰ ਉਹਦਾ ਮਨ ਪਰਮਾਤਮਾ ਤੋਂ ਪ੍ਰਭਾਵਿਤ ਹੋ ਗਿਆ ਤੇ ਸਮਝ ਲਓ ਉਹ ਸਭ ਤੋਂ ਉੱਤਮ ਹੈ,
सतगुरु बाणी विच कहिंदे नीच जात हर जपतियां उत्तम पदवी पाए। कोई नीवी जात वाला उहदा मन परमात्मा तो प्रभावित हो गया जी, परमात्मा तो प्रभावित हो के वह परमात्मा वाले पासे तुर पिया। ते सतगुरु कहिंदे जे गुरु ग्रंथ साहिब जिन्हां दे चरणां च तुसीं बैठे हो कहिंदे जे उहदा मन परमात्मा तो प्रभावित हो गया ते ओह परमात्मा वाले पासे तुर पिया ते वड्डी पदवी प्राप्त करेगा। गज के आखो वाहेगुरु, किड्डी वड्डी गल। पर इधर बाबा धीरमल जी दुनिया तो प्रभावित सन जी, बस फर्क इहो ही है। ते मैं सच दसदा, एक विद्वान लिखदा है वह कहिंदा रब वल जाण वाला राह खाली पिया। कहिंदे तुरिया सी काफला रब वाले पासे भी रब नूं मिलन जाणा है, तुरिया सी काफला कुछ थक गए कुछ सहम गए कुछ डर गए कुछ अक गए, एक अद्धा ही बंदा जिहड़ा उस पासे तुरिया जी, एक अद्धा ही है जिहड़ा उस पासे तुरिया, बाकी तो सब रस्ते च रह जांदे जी। सो गुरु हरगोबिंद साहब, गुरु हरगोबिंद साहब ने बाबा गुरदित्ता जी, बाबा गुरदित्ता जी ने उन्हां वर्गे दूजे कित्थों लैके आवांगे। बाबा धीरमल जी दूजियां नूं भी रोकदे क्योंकि उन्हां दा मन सियासत तो प्रभावित हो गया, गुरु साहब वाले पासे नहीं मन रहा जी। मुश्किल बने रहन घर माही, मुल्क मालकी तुरकन पाही। वेख लो बाबा धीरमल जी कहिंदे भी लोकां दे विच रहना, बादशाह दे नाल वैर पै गया ते मुश्किल बन जाएगी। सुंदर परमानंद तब कहियो, गुरु अमरदास जी दी वंशज, गुरु अमरदास जी दे परिवार दे पड़पोतरे बाबा सुंदर जी जिन्हां दी बाणी गुरु ग्रंथ साहिब विच दर्ज है, राम कली सद बाणी बाबा सुंदर जी दी है जी, ते नाल बाबा परमानंद जी हन। उन्होंने कहा हम तो सुनियो शाहो हट रहे हो। वो कहिंदे धीरमल तेनू भुलेखा लग गया, सानू पता है असी सुनिया भी बादशाह गुरु साहब तो दुश्मनी छड़ दित्ती जी उन्हें बादशाह ने। श्री नानक की गद्दी जानी, बादशाह ने गुरु नानक साहब की गद्दी जान के बार बार तब बंधन ठानी, बार बार मत्था टेकिया ते माफियां मंगियां, तौबा कीती है कि मैं महाराज तुहाडे नाल कदी भी जंग नहीं करांगा। बिदत कहियो अब ते गुरसंग, बिगरों कभी ना करो जंग। धीरमल नाले बादशाह ने प्रगट रूप च कहा कि अज तो जिन्ना चिर तक मेरा शरीर है मैं रहिंदी उम्र तक गुरु साहब नाल कदी जंग नहीं करांगा। सुनत धीरमल तबै बतायो, मैं लिख कर तह पत्र पठायो। ते धीरमल ने अगों पता की क्या कहिंदा भी मैं चिट्ठी लिखी सीगी बादशाह नूं। वेखो छोटी उम्र वाले अज आखो वाहेगुरु, 15 साल की उम्र होएगी, किड्डी कु उम्र हैगी, ਇੰਨੀ ਕੁ ਉਮਰ ਵਿੱਚ ਵੀ ਇਹੋ ਜਿਹੀਆਂ ਗੱਲਾਂ ਕੀਤੀਆਂ ਜੀ, ਕਾਰਨ ਪਿੱਛੋਂ ਆਤਮਾ ਉਹੋ ਜਿਹੀ ਆ ਗਈ ਜੀ। ਕਹਿੰਦੇ ਵੀ ਮੈਂ ਚਿੱਠੀ ਲਿਖੀ ਸੀਗੀ। ਹਾਂਜੀ, ਸੰਧੀ ਕਰਨ ਕੋ ਆਸ਼ਾ ਜਿਸ ਮੈਂ ਹੈ, ਸੁਣ ਹਜ਼ਰਤ ਹਰਖਿਓ ਉਰ ਰਿਸ ਮੈਂ। ਤੇ ਮੈਂ ਹੀ ਬਾਦਸ਼ਾਹ ਨੂੰ ਕਿਹਾ ਸੀ ਤੇ ਬਾਦਸ਼ਾਹ ਫਿਰ ਸਹਿਮਤੀ ਕਰਨਾ ਚਾਹੁੰਦਾ ਸੀ। ਵੇਖ ਲਓ ਇਹ ਵੀ ਸੁਭਾਅ ਵੀ ਕੀਤਾ ਵੀ ਨੀ ਕੰਮ ਤੇ ਆਖਣਾ ਕ੍ਰੈਡਿਟ ਮੈਨੂੰ ਮਿਲ ਜਾਵੇ। ਆਖੋ ਵਾਹਿਗੁਰੂ, ਕੰਮ ਨੀ ਕੀਤਾ ਬਾਬੇ ਧੀਰਮਲ ਨੇ, ਪਰ ਐਵੇਂ ਹੀ ਆਖੀ ਜਾਂਦੇ ਜੀ। ਹਾਂ, ਤਉ ਲੋਕ ਜੇ ਅਹੈ ਨਰੇਸ਼, ਰਹੀਏ ਇਨ ਤੇ ਡਰਤ ਹਮੇਸ਼। ਫਿਰ ਵੀ ਧੀਰਮਲ ਕਹਿੰਦਾ ਭਾਵੇਂ ਬਾਦਸ਼ਾਹ ਕਹਿ ਰਿਹਾ ਵੀ ਮੈਂ ਜੰਗ ਨੀ ਕਰਾਂਗਾ, ਇਹ ਬਾਦਸ਼ਾਹਾਂ ਕੋਲੋਂ ਡਰ ਕੇ ਹੀ ਰਹਿਣਾ ਚਾਹੀਦਾ, ਪਰ ਚਲੋ ਮੈਂ ਗੁਰੂ ਘਰ ਦਾ ਪ੍ਰਚਾਰਕ ਹੋਣ ਦੇ ਨਾਤੇ ਇਹ ਗੱਲ ਕਹਿ ਦਿੰਦਾ, ਜੇ ਡਰਨਾ ਹੈ ਤੇ ਡਰੀਏ ਕਰਤਾਰ ਤੋਂ।
ਰੱਬ ਤੋਂ ਡਰੋ, ਚੇਤਾ ਰੱਖਿਓ। ਦੁਨੀਆਂ ਦੀ ਨਿਗਾਹ ਵਿੱਚ ਬੰਦਾ ਸੱਚਾ ਹੈ, ਪਰ ਰੱਬ ਦੀ ਨਿਗਾਹ ਵਿੱਚ ਜੇ ਉਹ ਝੂਠਾ ਹੋ ਗਿਆ ਨਾ, ਤੇ ਪਿਆਰੇ ਉਹ ਗੱਲ ਨਹੀਂ ਜੇ ਬਣਨੀ, ਪੱਕੀ ਗੱਲ ਹੈ। ਤੇ ਜੇ ਦੁਨੀਆਂ ਦੀ ਨਿਗਾਹ 'ਚ ਝੂਠਾ ਵੀ ਹੈ ਤੇ ਰੱਬ ਦੀ ਨਿਗਾਹ 'ਚ ਸੱਚਾ ਹੈ, ਫਿਰ ਉਹਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੁੰਦੀ ਜੀ। ਚੇਤਾ ਰੱਖਿਓ, ਜਿਹੜਾ ਬੰਦਾ ਲੋਕਾਂ ਦੇ ਸਾਹਮਣੇ ਸੱਚਾ ਤੇ ਅੰਦਰੋਂ ਹੈ ਝੂਠਾ, ਉਹਦਾ ਦਿਲ ਹੌਲਾ ਹੋਏਗਾ ਜੀ, ਉਹ ਛੇਤੀ ਡਰੇਗਾ ਜੀ। ਪਰ ਜਿਹੜਾ ਅੰਦਰੋਂ ਸੱਚਾ ਹੈ ਉਹ ਡਰੇਗਾ ਨਹੀਂ, ਤੇ ਜੇ ਡਰੇਗਾ ਤੇ ਪਰਮੇਸ਼ਰ ਤੋਂ ਡਰੇਗਾ। ਆਖੋ ਵਾਹਿਗੁਰੂ ਵਾਹਿਗੁਰੂ। ਆਪਾਂ ਮੂਲ ਮੰਤਰ ਪੜ੍ਹਦੇ ਹਾਂ ਤੇ ਮੂਲ ਮੰਤਰ ਦਾ ਪਹਿਲਾ ਸਿਧਾਂਤ ਹੀ ਇਹ ਹੈ, ਨਿਰਭਉ ਨਿਰਵੈਰ। ਨਿਰਭਉ ਰਹਿਣਾ ਤੇ ਨਿਰਵੈਰ ਰਹਿਣਾ। ਨਿਰਭਉ ਕੀ ਕਿਸੇ ਕੋਲੋਂ ਡਰਨਾ ਨਹੀਂ, ਤੇ ਹੁਣ ਨਿਰਭਉ ਹੋਇਆ ਕਿਵੇਂ ਜਾਏਗਾ? ਜੇ ਕੋਈ ਸਾਨੂੰ ਪੁੱਛੇ ਵੀ ਮੈਂ ਨਿਰਭਉ ਬਣਨਾ ਚਾਹੁੰਦਾ, ਮੈਂ ਕਿਸੇ ਤੋਂ ਨਾ ਡਰਾਂ, ਤੇ ਲਾਇਸੈਂਸ ਹਥਿਆਰ ਰੱਖ ਲਏ, ਸਭ ਕੁਝ ਰੱਖ ਲਿਆ, ਇਹਦਾ ਮਤਲਬ ਡਰ ਹੈ? ਮੈਂ ਕਿਸੇ ਤੋਂ ਨਾ ਡਰਾਂ, ਨਿਰਭਉ ਹੋਵਾਂ, ਕਿਵੇਂ ਹੋ ਸਕਦਾ? ਤੇ ਫਿਰ ਉਹਨੂੰ ਬਾਣੀ ਦੀ ਪੰਗਤੀ ਸੁਣਾ ਦਿਓ, ਨਿਰਭਉ ਜਪੈ ਸਗਲ ਸਗਲ ਭਉ ਮਿਟੈ। ਜਿਹੜਾ ਨਿਰਭਉ ਦਾ ਜਾਪ ਕਰਦਾ ਹੈ ਨਾ, ਉਹਦੇ ਸਾਰੇ ਭਉ ਮਿਟਦੇ। ਤੇ ਜਿਹੜਾ ਨਿਰਭਉ ਦਾ ਜਾਪ ਨਹੀਂ ਕਰਦਾ ਉਹਦੇ ਡਰ ਨਹੀਂ ਤੇ ਮਿਟਦੇ। ਇੱਥੇ ਪਾਠ ਆਇਆ ਜਪੈ, ਨਿਰਭਉ ਜਪੈ ਸਗਲ ਭਉ ਮਿਟੈ। ਜਿਹੜਾ ਜਪੇਗਾ ਵਾਹਿਗੁਰੂ ਜਪੇਗਾ ਨਿਰਭਉ, ਤੇ ਉਹ ਵੀ ਨਿਰਭਉ ਹੋ ਜਾਏਗਾ। ਬਾਬਾ ਧੀਰਮਲ ਜੀ ਦੀ ਖੇਡ ਹੋਰ ਹੈ। ਇਹ ਕਹਿੰਦੇ ਵੀ ਬਾਦਸ਼ਾਹ ਕੋਲੋਂ ਡਰ ਕੇ ਰਹਿਣਾ ਚਾਹੀਦਾ। ਹਾਂਜੀ, ਕਿਤਹੂੰ ਕੀ ਰਸ ਕਹੂੰ ਨਿਕਾਰੈ। ਉਹ ਕਿਉਂਕਿ ਗੱਲ ਸਿੱਧ ਕਰਨੀ ਹੈ ਨਾ, ਵਿੱਚੋਂ ਗੱਲ ਹੋਰ ਸੀ, ਵੱਖਰਾ ਕੰਮ ਚਲਾਉਣਾ ਚਾਹੁੰਦੇ ਸੀ, ਪਰ ਬੰਦਾ ਗੱਲ ਸਿੱਧ ਕਰਨ ਲਈ ਬੜੀਆਂ ਦਲੀਲਾਂ ਦਿੰਦਾ ਜੀ। ਤੁਸੀਂ ਵੇਖ ਲਿਓ ਮੇਰੀ ਗੱਲ ਸੱਚੀ ਹੈ, ਇਹਦੇ ਲਈ ਦਲੀਲਾਂ ਬੜੀਆਂ ਦੇਣਗੇ ਬੰਦੇ। ਬਾਬਾ ਧੀਰਮਲ ਜੀ ਕਹਿੰਦੇ ਵੀ ਬਾਦਸ਼ਾਹ ਲੋਕ ਕਿਸੇ ਦਾ ਗੁੱਸਾ ਕਿਸੇ 'ਤੇ ਵੀ ਕੱਢ ਦਿੰਦੇ ਹੁੰਦੇ ਆ, ਇਹ ਨਾ ਹੋਏ ਵੀ ਗੁਰੂ ਸਾਹਿਬ ਦਾ ਗੁੱਸਾ ਸਾਡੇ 'ਤੇ ਹੀ ਕੱਢ ਦੇਣ। ਇਸ ਕਰਕੇ ਬਾਦਸ਼ਾਹ ਦੇ ਅਨੁਸਾਰ ਰਹਿਣਾ ਚਾਹੀਦਾ ਹੈ। ਤੇ ਮੈਂ ਇੱਕ ਖਿਲਣੀ ਬੇਨਤੀ ਕਰ ਦਿੰਦਾ, ਦੋ ਸ਼ਬਦ ਨੇ ਦੁਨਿਆਵੀ ਭਾਸ਼ਾ 'ਚ, ਇੱਕ ਬਾਦਸ਼ਾਹ ਤੇ ਇੱਕ ਪਾਤਸ਼ਾਹ। ਗੁਰਬਾਣੀ 'ਚ ਪਰਮੇਸ਼ਰ ਨੂੰ ਕਿਤੇ ਬਾਦਸ਼ਾਹ ਨਹੀਂ ਆਖਿਆ ਜੀ। ਹਾਂ, ਇਹ ਜ਼ਰੂਰ ਲਿਖਿਆ ਬਾਦਸ਼ਾਹ, ਸ਼ਾਹ ਸਭ ਵਸ ਕਰਦੀ ਨੇ। ਗੁਰਬਾਣੀ ਵਿੱਚ ਸਤਿਗੁਰੂ ਜੀ ਨੂੰ ਤੇ ਪਰਮੇਸ਼ਰ ਨੂੰ ਕਿਤੇ ਬਾਦਸ਼ਾਹ ਨਹੀਂ ਲਿਖਿਆ, ਜਿੱਥੇ ਵੀ ਲਿਖਿਆ ਪਾਤਸ਼ਾਹ ਲਿਖਿਆ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹ ਆਂਦਾ ਸਾਹ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇ ਸਾਹ। ਕਿਤੇ ਬਾਦਸ਼ਾਹ ਨਹੀਂ ਲਿਖਿਆ, ਪਾਤਸ਼ਾਹ ਲਿਖਿਆ। ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ ਪਾਤਸ਼ਾਹ ਅਡੋਲਾ, ਦੋ ਸ਼ਬਦ ਨੇ, ਇੱਕ ਬਾਦਸ਼ਾਹ ਸ਼ਬਦ ਹੈ, ਇੱਕ ਪਾਤਸ਼ਾਹ ਸ਼ਬਦ ਹੈ। ਇਹਨਾਂ ਦਾ ਮਤਲਬ ਸਮਝ ਲਿਓ, ਬਾਦਸ਼ਾਹ ਨਾਮ ਹੈ ਬਾਦ ਸ਼ਾਹ, ਬਾਦ ਨਾਮ ਹੈ ਲੜਾਈ ਦਾ, ਜਿਹੜਾ ਲੜਾਈਆਂ ਦਾ ਸ਼ਾਹ ਹੋਵੇ। ਬਾਦ ਨਾਮ ਝੂਠ ਦਾ ਵੀ ਹੈ, ਜਿਹੜਾ ਝੂਠ ਦਾ ਸ਼ਾਹ ਹੋਵੇ, ਜਿਹਦੇ ਕੋਲ ਜਾ ਕੇ ਬੰਦੇ ਦੀ ਇੱਜ਼ਤ ਖਰਾਬ ਵੀ ਹੋ ਸਕਦੀ ਹੈ, ਪਰ ਪਾਤਸ਼ਾਹ ਕੋਲ ਜਾ ਕੇ ਕਦੀ ਕਿਸੇ ਦੀ ਇੱਜ਼ਤ ਖਰਾਬ ਨਹੀਂ ਝੇਉਂਦੀ। ਪਾਤ ਨਾਮ ਪੱਤਦਾ ਹੈ, ਜਿਹੜਾ ਬੰਦੇ ਦੀ ਪੱਤ ਦਾ ਸ਼ਾਹ ਹੋਵੇ ਜੀ।
ਇੱਜ਼ਤ ਦਾ ਮਾਲਕ ਹੋਵੇ ਜੀ। ਆਖੋ ਸ੍ਰੀ ਵਾਹਿਗੁਰੂ ਵਾਹਿਗੁਰੂ। ਉਹ ਕਹਿੰਦੇ ਵੀ ਬਾਦਸ਼ਾਹ ਕੋ ਡਰਨਾ ਚਾਹੀਦਾ ਹੈ, ਜਿਹੜਾ ਹੈ ਹੀ ਬਾਦ, ਬਾਦ ਨਾ ਮਤਲਬ ਝੂਠਾ। ਸੁੰਦਰ ਕਹਿਓ ਨਾ ਹਮ ਤੇ ਬਣੈ, ਬਾਬਾ ਸੁੰਦਰ ਜੀ ਮਹਾਂਪੁਰਖ ਬ੍ਰਹਮ ਗਿਆਨੀ ਉਹ ਬਾਬੇ ਧੀਰ ਮੱਲ ਨੂੰ ਕਹਿੰਦੇ ਸਾਡੇ ਕੋਲੋਂ ਇਹ ਕੰਮ ਨਹੀਂ ਹੋਣਾ ਤੇਰੇ ਵਾਲਾ। ਇਤਕ ਗਮੀ ਮੈਂ ਮਿਲੈ ਨਾ ਭਨੈ, ਇਹਨੇ ਦੁੱਖ ਵਿੱਚ ਵੀ ਗੁਰੂ ਜੀ ਨੂੰ ਨਾ ਮਿਲੀਏ, ਵੀ ਪੁੱਤਰ ਚੜ੍ਹਾਈ ਕਰ ਗਿਆ ਤਾਂ ਅਜੇ ਵੀ ਇਹਨੇ ਮਹਾਰਾਜ ਨੂੰ ਮਿਲ ਗਏ। ਵਧੇ ਬਖੇਰੇ ਮਿਲਤੇ ਰਹੇ, ਜੇ ਬਖੇੜੇ ਵੱਧ ਵੀ ਜਾਣ ਅਸੀਂ ਪੈਰ ਪਿੱਛੇ ਨਹੀਂ ਮਿਟ ਪੁੱਟਣਾ, ਅਸੀਂ ਗੁਰੂ ਹਰਗੋਬਿੰਦ ਸਾਹਿਬ ਨੂੰ ਮਿਲਣਾ ਹੀ ਮਿਲਣਾ ਹੈ। ਇਹਨੂੰ ਕਹਿੰਦੇ ਤੇ ਨਿਰਭਉ ਜਪੈ ਸਗਲ ਭਉ, ਸਗਲ ਭਉ ਮਿਟੈ। ਹਮ ਹੈ ਕਬ ਹੈ ਨਹਿ ਕਿਛ ਕਿਨ ਕਹੇ, ਹਮ ਹੈ ਕਬ ਹੈ ਨਹਿ ਕਿਛ ਕਿਨ ਕਹੇ, ਸਾਨੂੰ ਕਦੀ ਵੀ ਕਿਸੇ ਨੇ ਕੁਝ ਨਹੀਂ ਕਿਹਾ, ਕਿਸੇ ਬਾਦਸ਼ਾਹ ਨੇ ਨਹੀਂ ਕੁਛ ਕਿਹਾ। ਆਪ ਗੁਰੂ ਲਰ ਕਰ ਬਹੁਤ ਬੇਰੇ, ਬਸੇ ਵਿਚਰਤੇ ਲਵਪੁਰ ਨੇਰੇ, ਕਹਿੰਦੇ ਤੂੰ ਪੁੱਤਰ ਛੋਟਾ ਹੈ ਤੈਨੂੰ ਪਤਾ ਨਹੀਂ ਹੈ, ਗੁਰੂ ਸਾਹਿਬ ਤੇ ਬਾਦਸ਼ਾਹ ਨਾਲ ਜੰਗ ਕਰਨ ਤੋਂ ਬਾਅਦ ਵੀ ਲਾਹੌਰ ਚ ਵਿਚਰਦੇ ਰਹੇ ਹੈ। ਬਾਦਸ਼ਾਹ ਵੀ ਲਾਹੌਰ ਚ ਹੁੰਦਾ ਸੀ ਤੇ ਗੁਰੂ ਸਾਹਿਬ ਵੀ ਲਾਹੌਰ ਚ ਹੁੰਦੇ ਸੀ। ਹਾਂਜੀ, ਕਲਪ ਹੈ ਤ੍ਰਾਸ ਜਿਤਕ ਤੂੰ ਅਬੈ, ਪਰ ਬਾਦਸ਼ਾਹ ਕਦੀ ਕੁਝ ਕਰ ਨਹੀਂ ਸਕਿਆ ਤੇ ਬਾਕੀ ਜਿਹੜੇ ਤੂੰ ਡਰ ਆਪਣੇ ਮਨ ਵਿੱਚ ਬਣਾਈ ਬੈਠਾ ਹੈ। ਸੁਣਿਓ ਨਾ ਦੇਖਿਓ ਪੂਰਬ ਕਬੈ, ਅਸੀਂ ਤੇ ਪਹਿਲਾਂ ਐਸਾ ਕਦੀ ਨਹੀਂ ਵੇਖਿਆ ਤੇ ਨਾ ਸੁਣਿਆ ਵੀ ਕੋਈ ਗੁਰੂ ਨੂੰ ਜਾ ਕੇ ਮਿਲੇ ਤੇ ਉਹਨੂੰ ਨੁਕਸਾਨ ਹੋ ਜਾਏ। ਹਮ ਤੋ ਹੋਤ ਪ੍ਰਭਾਤ ਜ਼ਰੂਰ, ਅਸੀਂ ਤੇ ਕੱਲ ਦਿਨ ਚੜ੍ਹਦਿਆਂ ਹੀ ਪਹੁੰਚੇ ਤੂਰਨ ਜਾਏ ਹਜ਼ੂਰ, ਤੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚ ਜਾਣਾ ਹੈ, ਮਹਾਰਾਜ ਕੋਲ ਪਹੁੰਚ ਜਾਣਾ ਹੈ। ਸੁਣ ਸੁੰਦਰ ਤੇ ਤੂਸ਼ਣ ਹੋਇਓ, ਹੁਣ ਸੁੰਦਰ ਪਾਸੋਂ ਬਾਬਾ ਸੁੰਦਰ ਜੀ ਕੋਲੋਂ ਇਹ ਗੱਲ ਸੁਣ ਕੇ ਤੇ ਧੀਰਮੱਲ ਨੂੰ ਜਵਾਬ ਨਾ ਆਇਆ ਤੇ ਚੁੱਪ ਹੋ ਗਏ ਜੀ ਬਾਬਾ ਧੀਰਮੱਲ ਜੀ। ਗਾਢੋ ਭਾਵ ਗੁਰੂ ਮਹਿ ਜੋਇਓ, ਉਹਨੇ ਵੇਖਿਆ ਕਿ ਮੇਰੀਆਂ ਇਹਨਾਂ ਗੱਲਾਂ ਨੇ ਅਸਰ ਨਹੀਂ ਕਰਨਾ, ਇਹਨਾਂ ਦੇ ਮਨ ਵਿੱਚ ਗੁਰੂ ਜੀ ਦੇ ਪਰਥਾਏ ਪੱਕਾ ਪ੍ਰੇਮ ਹੈ। ਇੱਕ ਵਾਰੀ ਪਿਆਰ ਨਾਲ ਸਾਰੇ ਗੱਜ ਕੇ ਕਹੋ ਵਾਹਿਗੁਰੂ ਵਾਹਿਗੁਰੂ। ਬਾਬਾ ਧੀਰਮੱਲ ਜੀ ਨੇ ਵੇਖ ਲਿਆ ਵੀ ਮੇਰੀਆਂ ਗੱਲਾਂ ਨੇ ਇਹਨਾਂ ਉੱਤੇ ਅਸਰ ਨਹੀਂ ਕਰਨਾ, ਤੇ ਸੱਚ ਹੈ ਜਿਨ੍ਹਾਂ ਦੇ ਮਨ ਉੱਤੇ ਪੂਰਾ ਭਰੋਸਾ ਹੈ, ਜਿਨ੍ਹਾਂ ਦੀ ਗੁਰੂ ਸਾਹਿਬ ਉੱਤੇ ਪਿਆਰ ਹੈ, ਪੂਰੀ ਸ਼ਰਧਾ ਹੈ, ਉਹ ਨਹੀਂ ਤੇ ਡਰਦੇ। ਦੁਨੀਆਂ ਜੋ ਮਰਜ਼ੀ ਆਖੀ ਜਾਵੇ ਉਹ ਕਹਿੰਦੇ ਹੀ ਰਹਿੰਦੇ ਹੈ ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਸਤਿਗੁਰ ਮੇਰਾ ਪੂਰਾ, ਉਹ ਕਹਿੰਦੇ ਹੀ ਰਹਿੰਦੇ ਹੈ। ਮਨ ਕਿਉਂ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ ਪੂਰਾ, ਸਤਿਗੁਰ ਮੇਰਾ ਪੂਰਾ, ਸਤਿਗੁਰ ਮੇਰਾ ਪੂਰਾ, ਦੁਨੀਆਂ ਕੀ ਕਹਿੰਦੀ ਹੈ ਉਹਨਾਂ ਉੱਤੇ ਅਸਰ ਨਹੀਂ ਪੈਂਦਾ ਜੀ, ਉਹ ਆਪਣੀ ਚਾਲ ਲੱਗੇ ਰਹਿੰਦੇ ਆ, ਲੱਗੇ ਰਹਿੰਦੇ ਆ। ਭਾਈ ਵੀਰ ਸਿੰਘ ਜੀ ਕਹਿੰਦੇ ਪਾਣੀ ਨੂੰ ਲੱਖ ਵਾਰ ਡੱਕਣ ਦਾ ਯਤਨ ਕਰੋ, ਪਾਣੀ ਆਪਣੀ ਚਾਲੇ ਵਹੀ ਜਾਂਦਾ ਵਹੀ ਜਾਂਦਾ। ਹਾਂਜੀ, ਸਰਬ ਭਾਂਤ ਸੇਵਾ ਕਰਵਾਈ, ਇਸ ਕਰਕੇ ਪਿਆਰ ਵਾਲਿਆਂ ਉੱਤੇ ਕੱਚੀਆਂ ਗੱਲਾਂ ਦਾ ਅਸਰ ਨਹੀਂ ਤੇ ਹੁੰਦਾ, ਤੇ ਜਿਨ੍ਹਾਂ ਦੇ ਉੱਤੇ ਕੱਚੀਆਂ ਗੱਲਾਂ ਦਾ ਅਸਰ ਹੋ ਗਿਆ ਸਮਝੋ ਉਹ ਪਿਆਰ ਵਾਲੇ ਨਹੀਂ ਹੈਗੇ, ਉਹ ਪਿਆਰ ਵਾਲੇ ਨਹੀਂ ਹੈਗੇ। ਗੱਲ ਤੇ ਸ਼ਰਧਾ ਦੀ ਹੈ। ਇੱਕ ਨਿੱਕੀ ਜਿਹੀ ਸਾਖੀ ਹੈ, ਉਹ ਮੈਂ ਕਹਿ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ। ਆਪਾਂ ਦੁਨਿਆਵੀ ਬੰਦੇ ਸਮਝ ਲੈਂਦੇ ਜਿਹਦੇ ਕੋਲ ਜ਼ਿਆਦਾ ਮਾਇਆ ਉਹਦੇ ਕੋਲ ਜ਼ਿਆਦਾ ਕਿਰਪਾ ਜੀ, ਪਰ ਚੇਤਾ ਰੱਖਿਓ ਜਿਹਦਾ ਗੁਰੂ ਸਾਹਿਬ 'ਚ ਭਰੋਸਾ ਜ਼ਿਆਦਾ ਨਾ ਉਹ ਤੇ ਸਮਝੋ ਜ਼ਿਆਦਾ ਕਿਰਪਾ ਹੈ ਜੀ। ਇੱਕ ਸਿੱਖ ਆਨੰਦਪੁਰ ਸਾਹਿਬ ਚੱਲਾ, ਕਿਸੇ ਬਾਹਰਲੇ ਪ੍ਰਾਂਤ 'ਚੋਂ ਆਇਆ ਸੀ। ਉਹਨੂੰ ਇੱਕ ਅਮੀਰ ਬੰਦਾ ਪੁੱਛਦਾ ਕਿੱਧਰ ਚੱਲਣਾ, ਉਹ ਕਹਿੰਦਾ ਆਨੰਦਪੁਰ ਸਾਹਿਬ ਚੱਲਣਾ। ਉਹਨੇ ਉਸ ਜ਼ਮਾਨੇ ਦਾ ਸਭ ਤੋਂ ਵੱਡਾ ਨੋਟ ਦਿੱਤਾ ਉਹਨੂੰ, ਕਹਿੰਦਾ ਮਹਾਰਾਜ ਨੂੰ ਚੜ੍ਹਾਈ। ਇੱਕ ਗਰੀਬ ਸਿੱਖ ਵੀ ਮਿਲਿਆ,
वो गरीब सिख कहिंदा मैं सुनिया तू बाजां वाले कोल चलना आनंदपुर साहब चलना। वो कहिंदा हाँ, कहिंदा आ लै मेरा भी एक दमड़ा महाराज नूं चढ़ा दी। आपां वी कहिंदे ही आ जदों कोई हजूर साहब जावे तो माया फड़ा दें भी साडी भी चढ़ा दिओ। वह सिख आनंदपुर साहब बाजां वाले सतगुरु के चरणों च पहुंचा। वह जाके महाराज नूं मत्था टेकदा ते महाराज पुछदे नगर खेड़े का सुख पुछदे आ। उन्हें दसिया कहिंदा महाराज एक अमीर बंदा मिलिया उहदे ते तुहाडी बड़ी कृपा सी, बड़ी कृपा महाराज आ वड्डी माया ज्यादा माया उन्हें भेजी है। तो महाराज कहिंदे आ एक दमड़ा, हाँ महाराज ये भी एक हैगा उन्हें दिता। महाराज कहिंदे प्यारिया एक कृपा की निशानी नहीं हैगी, आ जिहड़ी ज्यादा माया है ना ये कृपा की निशानी नहीं हैगी। जे बहुती कृपा है ना साडी ते ओ एक दमड़े वाले ते है। कहिंदा महाराज सत वचन, पर यह गल पता किवें लगे? महाराज कहिंदे तू दोवां नूं एक गल कहनी है ते दोवां दा जवाब सुनना है। महाराज ने जो कहना ही ना उन्हें वह महाराज ने उन्हें कहता हो गया। अमीर बंदा कहिंदा सुना हो आया आनंदपुर साहब तो? कहिंदा हाँ हाँ दर्शन कर आया। कहिंदा फिर किहो जे दर्शन किते बाजां वाले दे? वह कहिंदा बड़े आनंद वाले बड़े वधिया दर्शन किते मैं। वह कहिंदा फिर मेरे बारे कुछ कहिंदे सी? कहिंदा क्या ते कुछ नहीं, पर मैं एक कौतक वेख्या। वह कहिंदा की कौतक वेख्या? कहिंदा कौतक यह देखिया है एक सिख ने महाराज नूं सूई भेटा की सूई, ते एक सिख ने महाराज नूं हाथी भेट किया। ते हो नहीं सी सकदा, पर पता नहीं किवें हो गया। जिवें महाराज ने कहा ही उन्हें बोलिया भी वह सूई का जिहड़ा नक्का सी ना, जिहड़ा सूई का छेद हुंदा है जिहदे चों धागा कढ़ीदा किड्डा बरीक हुंदा। कहिंदा उस सूई दे नक्के चों महाराज ने हाथी कढ़ता। तो जिहड़ा बहुता अमीर सी ना वह कहिंदा क्यों गप्पां मारदा है, एंड नहीं हो सकदा ये गप्पां ने। चलो सुन के आ गया वो एक दमड़ा जिन्हें दिता ही ना वो भी मिलिया। कहिंदा सुना बाजां वाले सतगुरु के चरणों चों आया महाराज के दरबार की शोभा सुना। उन्हें शोभा सुनाई कहिंदा की बरकतां वेख के आया। उन्हें उन्हूं गल दूजे तरीके ना सुनाई। कहिंदा भरावा वेखना की है उत्थे ते मैं वेख के हैरान ही रह गया। सिख ने सूई दित्ती एक ने चढ़ाई एक ने हाथी चढ़ाया, गुरु गोबिंद सिंह जी ने सूई दे नक्के चों एक हाथी कढ़ता। तो जिहड़ा गरीब सी ना वो कहिंदा इहदे च किहड़ी वड्डी गल हैगी है, गुरु गोबिंद सिंह इन्ने वड्डे ने एक खिन च सूई दे नक्के चों हजारां हाथी कढ़ सकदे है। बोले सो निहा ਇਹ ਕਿਹੜੀ ਵੱਡੀ ਗੱਲ ਹੈ। ਤੋ ਸਿੱਖ ਨੂੰ ਸਮਝ ਆ ਗਈ ਵੀ ਜੇ ਕਿਰਪਾ ਵਾਲੀ ਗੱਲ ਹੈ ਤੇ ਕਿਰਪਾ ਤੋਂ ਸਗਰੀਬ ਤੇ ਹੀ ਹੈ। ਸੋ ਬੜੀ ਵੱਡੀ ਕਿਰਪਾ ਚ ਸਤਿਗੁਰੂ ਜੀ ਦੇ ਉੱਤੇ ਮਨ ਸ਼ਰਧਾ ਵਿੱਚ ਰਹਿਣਾ, ਸਤਿਗੁਰੂ ਜੀ ਦੇ ਉੱਤੇ ਭਰੋਸੇ ਵਿੱਚ ਮਨ ਰਹਿਣਾ। ਬਾਬਾ ਬਿਧੀ ਚੰਦ ਜੀ ਨੇ ਕਿਹਾ ਸੀ ਨਾ ਕਿ ਗੁਰੂ ਉੱਤੇ ਭਰੋਸਾ ਪੂਰਾ ਰੱਖਣਾ, उपदेश दिता सी। इस करके ये ज्यादा वड्डी गल है, ये ज्यादा वड्डी गल है कि सतगुरु जी दे उत्ते श्रद्धा रखनी भरोसा रखना। बाबे धीर मलोणा वेख्या भी मेरिया कच्चिया गल्लां ने इन्हां उत्ते असर नहीं किया। आखो वाहिगुरु वाहिगुरु चेता रखियो ਸ਼ਰਧਾ ਦੇ ਦੁੱਧ ਨੂੰ ਬਚਾ ਕੇ ਰੱਖਣ ਦੀ ਲੋੜ ਹੈਗੀ, ਕਿਤੇ ਕਾਂਜੀ ਰੂਪੀ ਛਿੱਟ ਨਾ ਪੈ ਜਾਵੇ।
कथा चलो पिछे हो चुकी, मैं बिल्कुल छोटा जिहा प्रमाण दे के अगे चलदा। वो जिहड़ा आया सीगा खोजा अनवर खां, कहिंदा सी महाराज पहिलां ते बड़े प्यार नाल मैनूं मिलदे ते हुण नहीं मिलदे। महाराज कहण लगे दुध बड़ा तैयार होवे ते उहदे च नींबू नचोड़ दिओ ना ते उह फट जांदा ते मुड़ सही नहीं हुंदा। बस जिहदे मन विच शंका आ जाए ना मुड़ गल नहीं बनदी। आखो वाहिगुरु। उहनां वेखिआ बाबे धीन मल ने भी इहनां दा मन शंकालू नहीं हो सकदा, ये शरदा वाले हैं। फिर सर्व भांत सेवा करवाई, सारी सेवा करवाई। निस्मह रची अपर चतुराई। पर रात नूं एक चलाकी खेड दित्ती जी। हाँ जी, दातू सुत को न्यारो करके। बाबा दातू जी उन्हां दे पुत्तर नूं वखरियां करके समझायो बहु रीत उचरके। बड़े तरीकियां नाल समझाया जी। हाँ जी, कर लीनो अपने अनुसार। हुण उहनां च ते शरदा वाला बैलेंस पूरा नहीं सी हैगा जी। बाबे दातू दे पुत्तर च धीरमल ने उहनूं अपने नाल रला लिया। सुंदर परमानंद ते पार, ते बाबे सुंदर तों ते बाबे परमानंद तों वखरियां कर दिता जी उहने। हां जी, राख्यो अपने सदन टिकाए। धीर मल ने दोवां वाहिगुरु कले बाबे दातू दे पुत्तर नूं अपने घर रख लिया। नह कीरतपुर मैं तब आए, ते ओ कीरतपुर साहब नहीं आया जी। ओनू डर गया जी भी बादशाह किते साडे खिलाफ ही ना हो जाए। हां, श्री गुर अमर अंश चल आए। धन गुरु अमरदास साहब जी दे अंश बंस मिले परस्पर शीश निवाए। ओ फिर सच्चे पातशाह जी दे कोल आ गए जी। हां जी, कौन? बाबा सुंदर जी ते बाबा परमानंद जी। ओ कीरतपुर साहब आए। राए जोध सुत भरात समेत। उथे राए जोध बैठा है, राय जोध का भरा सलेम शाह बैठा है, उहदे पुत्र बैठे हैं। संग भार जा चलबे हेत, अपनी पत्नी नूं लै के राय जोध नाल आ रहा। होए त्यार तत छिन चढ़ आयो, वो भी तत छिन ही कीरतपुर साहब आ गया। रूपा निकट बुलाए मंगायो, ते सुनेहा भेज के भाई रूपे नूं भी सद लिया जी। पा परलोक सिद्धू सिख केरा, जीत्यो जन्म ना भव जल फेरा। आखो वाहिगुरु। भाई रूपा जी दे पिता जी शरीर त्याग गए सन, उन्हें अपना जन्म सवार लिया जी। हाँ, क्रम क्रम पंथ उलंघन कीनो, सहजे सहजे सारा राह माल वेचो तय करदे होए। डेरा वहर आन कर दीनो, ते कीरतपुर साहब दे बाहर उन्हां ने डेरा कर लिया। तंबू लाले के फौज रखदा सी ना बाबा राय जोध जी, फौज रखदे सीगे। हाँ जी, सुपट सैंकड़े संग सुहाए, सैकड़े सिपाही उन्हां दे नाल सन। ब्रिंद सभा सद कर एक थाएं, वड्डी सभा लगा ली छेवें पातशाह महाराज जी ने। जह बैठ जगदीश गोसाई, धरत शोक निरप नरसम दाई। ते सारे महाराज के चरणों च पहुंचे, जिमें किसी के घर में कोई शरीर त्यागता तो दुनिया अफसोस करन लई जांदी है, अफसोस करन लई जांदी भी इहनू बुला लीए इहनू कवा लीए। इहदा वैसे मतलब हुंदा भी दुख विच शरीक होना जी। पर गुरु नानक दा घर तां ओह है हरख अनंत सोग नहीं बिया, सोग घर गुरु नानक को दिया। हाँ जी, पहुंचे जाए गुरु के तीर, सारे गुरु साहब जी दे कोल पहुंचे। लगे ओ दीवान अगर नर पीर, भेड़ लग गई बड़ा वड्डा दीवान सज गया। फर्श दराज पयो अवलोका, दिश दोनों मैं भावद शोका। ते साध संगत जी वड्डी विछाई कीती गई, ते बड़ा शोक वध्या होया, बैराग वाला माहौल है। चरण सरोज गुरु के बंदे, गुरु जी दे चरण कबलां ते वंदना कीती जी गुरु दे सिखां ने। बैठारे सन्मान बिलंदे, महाराज जी ने सन्मान नाल सारियां नूं बिठाया। राय जोध जोध राय कर जोर बखाना, ते बाबा राय जोध जी
ਜਦੋਂ ਅਸੀਂ ਹੁਣ ਮਾਲਵੇ 'ਚ ਗਏ ਨਾ ਦਰਸ਼ਨ ਕਰਨ, ਕਥਾ ਪੜ੍ਹ ਕੇ ਸਾਰੀ, ਅਤੇ ਰਾਏ ਜੋਧ ਨੂੰ ਕਾਂਗੜਪੁਰ 'ਚ ਲੋਕ ਬਾਬਾ ਰਾਏ ਜੋਧ ਕਹਿੰਦੇ ਹੁਣ ਵੀ ਜੀ। ਰਾਏ ਜੋਧ ਜੀ ਨੇ ਹੱਥ ਜੋੜ ਕੇ ਗੱਲ ਸ਼ੁਰੂ ਕੀਤੀ, ਸ੍ਰੀ ਗੁਰ ਦਿੱਤਾ ਪਰਮ ਸੁਜਾਨਾ ਮਹਾਰਾਜ। ਬਾਬਾ ਗੁਰਦਿੱਤਾ ਜੀ ਪਰਮ ਸਿਆਣੇ ਸਨ, ਬਹੁਤ ਸਿਆਣੇ ਸਨ। ਕਾਰਨ ਕੌਣ ਭਇਓ ਦੁਖਿਆਰਾ, ਕੀ ਇਹੋ ਜਿਹਾ ਦੁਖਦਾਈ ਕਾਰਨ ਹੋ ਗਿਆ ਜਿਸ ਤੇ ਪਹੁੰਚੇ ਸੁਰਗ ਮਝਾਰਾ। ਜਿਹਦੇ ਕਰਕੇ ਇੱਕਦਮ ਬਾਬਾ ਗੁਰਦਿੱਤਾ ਜੀ ਨੇ ਸਰੀਰ ਹੀ ਤਿਆਗ ਦਿੱਤਾ। ਆਖੋ ਵਾਹਿਗੁਰੂ ਵਾਹਿਗੁਰੂ। ਹਾਂ, ਕਹਾਂ ਅਚਾਨਕ ਅਸਗਤ ਹੋਈ, ਅਚਾਨਕ ਹੀ ਮਹਾਰਾਜ ਸਾਨੂੰ ਤਾਂ ਕੋਈ ਚਿੱਤ ਚੇਤਾ ਹੀ ਨਹੀਂ ਸੀਗਾ। ਪੂਰਬ ਸੁਣੀ ਨਹੀਂ ਹਮ ਕੋਈ, ਪਹਿਲਾਂ ਅਸੀਂ ਕਦੀ ਕੋਈ ਗੱਲ ਵੀ ਨਹੀਂ ਸੁਣੀ ਸੀ ਐਸੀ। ਹਾਂਜੀ, ਭਾਨਾ ਆਦਿ ਸੁਣਨ ਸਭ ਵੈਸੇ, ਬਾਬਾ ਭਾਨਾ ਜੀ ਹੋਰ ਸਾਰੇ ਸੁਣਨ ਵਾਸਤੇ ਉੱਤਰ ਸਾਰੇ ਤਿਆਰ ਬੈਠੇ ਸੀਗੇ। ਸ੍ਰੀ ਹਰਗੋਬਿੰਦ ਉਚਰਿਓ ਐਸੇ, ਹੱਥ ਜੋੜੋ ਤੇ ਗੱਜ ਕੇ ਕਹੋ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸਾਧ ਸੰਗਤ ਜੀ, ਸਾਡੇ ਬੰਦੇ ਨਾ ਜਿਹਦੇ ਮਰਜ਼ੀ ਮਗਰ ਲੱਗ ਜਾਂਦੇ। ਚਲੋ ਗਾਇਕ ਮਰਿਆ ਸਿੱਧੂ ਮੂਸੇਵਾਲਾ, ਠੀਕ ਹੈ, ਜਵਾਨ ਪੁੱਤ ਕਿਸੇ ਦਾ ਮਰਿਆ, ਅਸੀਂ ਮਾੜਾ ਨਹੀਂ ਕਹਿੰਦੇ ਵੀ ਚਲੋ ਵਾਹਿਗੁਰੂ ਜੀ ਦਾ ਭਾਣਾ ਹੈ, ਜਿਹਨੇ ਮਾਰਿਆ ਬੁਰਾ ਕੀਤਾ ਜੀ। ਕਿਸੇ ਦਾ ਜਵਾਨ ਪੁੱਤ ਨਹੀਂ ਮਾਰਨਾ ਚਾਹੀਦਾ, ਪਰ ਲੋਕ ਕਮਲੇ ਹੋ ਗਏ ਪਿੱਛੇ, ਉਹਦੇ ਸ਼ਦਾਈ ਹੋ ਗਏ, ਉਹਦੇ ਪਿਤਾ ਦੇ ਕਿੱਡੇ ਬਿਆਨ ਆਉਂਦੇ ਆ, ਕਈ ਕੁਝ ਹੁੰਦਾ, ਨੈੱਟ 'ਤੇ ਬੜੀਆਂ ਫੋਟੋਆਂ ਪਾਉਂਦੇ ਆ, ਉਹਦੇ ਮਾਂ ਪਿਓ ਰੋਂਦੇ ਆ, ਸੰਸਾਰੀ ਨੇ, ਉਹਨਾਂ ਦੀ ਕਿਹੜੀ ਕੋਈ ਆਤਮਿਕ ਅਵਸਥਾ ਹੈਗੀ ਹੈ, ਰੋ ਸਕਦੇ ਆ। ਪਰ ਇਹ ਫਰਕ 'ਚ ਗੁਰੂ ਵਿੱਚ ਅਤੇ ਆਮ ਬੰਦੇ 'ਚ, ਬਾਬਾ ਗੁਰਦਿੱਤਾ ਸਾਹਿਬ ਜੀ ਸਰੀਰ ਤਿਆਗ ਗਿਆ ਅਤੇ ਪੁੱਛਦੇ ਆ ਕੇ ਰਾਏ ਜੋਧ ਜੀ, ਮਹਾਰਾਜ ਕੀ ਕਾਰਨ ਹੋਇਆ, ਤੇ ਗੁਰੂ ਹਰਗੋਬਿੰਦ ਸਾਹਿਬ ਹੁਣ ਅੱਗੋਂ ਉੱਤਰ ਦਿੰਦੇ ਆ, ਜੇ ਮ੍ਰਿਤਕੇ ਕਾਰਨ ਹੈ ਨਾਨਾ, ਸੋ ਸਭ ਜਨ ਹੋ ਕੀਨ ਬਹਾਨਾ। ਮਹਾਰਾਜ ਕਹਿਣ ਲੱਗੇ ਰਾਏ ਜੋਧ, ਮੌਤ ਦੇ ਜਿੰਨੇ ਵੀ ਕਾਰਨ ਨੇ ਨਾ, ਉਹ ਤਾਂ ਇੱਕ ਬਹਾਨਾ ਹੀ ਹੁੰਦਾ, ਮੌਤ ਤਾਂ ਆ ਗਈ ਰਹਿੰਦੀ ਹੈ, ਕੋਈ ਹੋਰ ਨਹੀਂ ਕਹਿ ਸਕਦਾ, ਬਹਾਨਾ ਹੀ ਬਣਦਾ, ਕੋਈ ਵੀ ਬਣ ਜਾਵੇ। ਇਹ ਫਰਕ ਜੇ ਸਤਿਗੁਰੂ ਵਿੱਚ ਤੇ ਆਮ ਬੰਦਿਆਂ ਵਿੱਚ ਜੀ। ਜਿਮ ਪੂਰਬ ਹੋਏ ਲਿਖਤ ਲਿਲਾਰਾ, ਜਿਵੇਂ ਪਹਿਲਾਂ ਲਿਖੀ ਹੈ ਪਰਮੇਸ਼ਰ ਦੀ ਲਿਖਤ, ਜਿਵੇਂ ਦੇ ਭਾਗ ਮੱਥੇ ਤੇ ਲਿਖੇ ਹੈ, ਤਿਸ ਅਨੁਸਾਰ ਰਹਿਤ ਜਗ ਸਾਰਾ, ਸਾਰਾ ਜਗ ਹੀ ਉਹਦੇ ਅਨੁਸਾਰ ਤੁਰਿਆ ਫਿਰਦਾ, ਕੋਈ ਇੱਕ ਅੱਧਾ ਨਹੀਂ। ਮਾਏ ਹੋਣ ਹਾਰ ਸੋ ਹੋਈ ਹੈ, ਚਿੰਤਾ ਤਾਂ ਕੀ ਕੀਜੀਐ, ਜੋ ਅਨਹੋਨੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਮਹਾਰਾਜ ਕਹਿੰਦੇ ਤੇ ਹੋਣਾ ਹੀ ਹੈ। ਜੀਵੋ ਕੇਤਕ ਬਰਖ ਮਹੀਨਾ, ਦਿਵਸ ਪਹਿਰ ਘਟਕਾ ਲਗ ਚੀਨਾ। ਹਜ਼ੂਰ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਕਹਿੰਦੇ, ਜੀਵੋ ਜੇਤਕ ਬਰਖ ਮਹੀਨਾ, ਜਿੰਨੇ ਸਾਲ ਉਮਰ ਲਿਖੀ ਹੈ, ਜਿੰਨੇ ਦਿਨ ਉਮਰ ਲਿਖੀ, ਜਿੰਨੇ ਮਹੀਨੇ ਲਿਖੀ ਹੈ, ਦਿਵਸ ਪਹਿਰ ਘਟਕਾ ਲਗ ਚੀਨਾ, ਲਿਖਿਆ ਹੋਇਆ ਇੰਨੇ ਸਾਲ, ਇੰਨੇ ਮਹੀਨੇ, ਇੰਨੇ ਦਿਨ, ਇੰਨੇ ਮਿੰਟ, ਇੰਨੇ ਜਿੰਦਾ ਰਹਿਣਾ। ਜੇ ਤੱਕ ਸਵਾਸ ਲੇਨ ਹੈ ਲਿਖੇ, ਮਹਾਰਾਜ ਕਹਿੰਦੇ ਰਾਏ ਜੋਧ, ਜਿੰਨੇ ਸਵਾਸ ਲਿਖੇ ਗਏ ਹੈ, ਵੀ ਆਹ ਸਵਾਸ ਲਿਖ ਦਿੱਤੇ, ਵੀ ਇੰਨੇ ਸਵਾਸ ਲਿਖੇ ਹੈ, ਹਾਂਜੀ, ਤੇ ਤਿਕ ਲੇਨ ਹੇਤ ਜੀਤ ਤਿਨ ਵਿਖੈ। ਆਖੋ ਵਾਹਿਗੁਰੂ। ਮਹਾਰਾਜ ਕਹਿੰਦੇ ਫਿਰ ਤੇ ਤਿਕ ਲੇਤ ਜੀਤ ਤਨ ਤਿਨ ਵਿਖੈ, ਓਨੇ ਹੀ ਬੰਦਾ ਲੈ ਸਕਦਾ, ਵੱਧ ਘੱਟ ਨਹੀਂ ਲੈ ਸਕਦਾ, ਸਵਾਸਾਂ ਦੀ ਖੇਡ ਹੈ। ਬਾਹਰ ਨਾ ਹੋਵੇ ਅਲਪ ਉਦਾਰਾ, ਸਵਾਸ ਨਾ ਵੱਧਦੇ ਹੈ ਤੇ ਨਾ ਘੱਟਦੇ ਹੈ ਪਿਆਰਿਆ, ਕਰਨੇ ਹਾਰ ਨਾ ਭੁੱਲਣ ਹਾਰਾ, ਰੱਬ ਕੋਲੋਂ ਕਦੀ ਭੁੱਲ ਨਹੀਂ ਹੁੰਦੀ। ਮਹਾਰਾਜ ਕਹਿੰਦੇ ਰਾਏ ਜੋਧ,
ਰੱਬ ਜੋ ਕਰਦਾ ਹੈ ਉਹ ਠੀਕ ਕਰਦਾ ਹੈ। ਹਾਂਜੀ। ਸੋ ਛਿਨ ਟਪ ਹੈ ਨਾ ਕਰਹਿ ਉਪਾਇਆ, ਕਰਹਿ ਭਰਮ ਤੇ ਮੋਤ ਮਾਇਆ। ਮਹਾਰਾਜ ਕਹਿੰਦੇ ਉਹ ਜੋ ਹੋਣਾ ਉਹ ਹੋ ਹੀ ਜਾਂਦਾ ਹੈ, ਤੇ ਬੰਦਾ ਐਵੇਂ ਹੀ ਮੋਹ ਵਿੱਚ ਪੈ ਕੇ ਪਰਮੇਸ਼ਰ ਨੂੰ ਵੀ ਦੋਸ਼ ਦਿੰਦਾ ਹੈ ਤੇ ਦੂਜਿਆਂ ਨੂੰ ਵੀ ਦੋਸ਼ ਦਿੰਦਾ ਹੈ। ਹੁਣ ਵੇਖੋ, ਜੇ ਗੁਰੂ ਹਰਗੋਬਿੰਦ ਸਾਹਿਬ ਦੇ ਪੁੱਤਰ ਬਾਬਾ ਗੁਰਦਿੱਤਾ ਜੀ ਮਰੀ ਹੋਈ ਗਾਂ ਨੂੰ ਜਿਉਂਦਾ ਕਰ ਸਕਦੇ ਤੇ ਗੁਰੂ ਹਰਗੋਬਿੰਦ ਸਾਹਿਬ ਆਪਣੇ ਪੁੱਤ ਨੂੰ ਵੀ ਜਿਉਂਦਾ ਕਰ ਸਕਦੇ ਸੀ। ਮਹਾਰਾਜ ਵੀ ਕਹਿ ਸਕਦੇ ਉੱਠ ਗੁਰਦਿੱਤੇ, ਤੇ ਬਾਬੇ ਗੁਰਦਿੱਤੇ ਹੋਣਾ ਉੱਠ ਕੇ ਬਹਿ ਜਾਣਾ ਸੀ, ਪਰ ਭਾਣੇ ਚ ਦਖਲ ਨਹੀਂ ਦਿੱਤਾ ਜੀ। ਹਾਂਜੀ। ਯਾਂ ਤੇ ਲਖੋ ਨਾ ਕਾਰਨ ਕੋਈ, ਜੋ ਵਿਧ ਕਰਤ ਸਹਿ ਸਿਰ ਸੋਈ। ਇਸ ਕਰਕੇ ਕਾਰਨ ਨਾ ਸਮਝੋ, ਜਿਸ ਤਰ੍ਹਾਂ ਉਹ ਪਰਮੇਸ਼ਰ ਕਰਦਾ ਹੈ ਉਸ ਤਰ੍ਹਾਂ ਹੀ ਹੁੰਦਾ ਹੈ, ਉਹ ਹੀ ਸਹੀ ਹੁੰਦਾ ਹੈ। ਕ੍ਰਿਤ ਪਰਮੇਸ਼ਰ ਕੀ ਸਭ ਜਾਣੈ, ਦੁੱਖ ਸੁੱਖ ਪਰਮੇਸ਼ਰ ਦਾ ਹੀ ਕੀਤਾ ਹੋਇਆ, ਬੰਦੇ ਦੇ ਕਰਮਾਂ ਅਨੁਸਾਰ ਪਰਮੇਸ਼ਰ ਫਲ ਦੇ ਦਿੰਦਾ। ਕਰ ਹੈ ਅਪਰ ਇਹ ਮੂਰਖ ਮਾਨੈ, ਮੂਰਖ ਲੋਕ ਸਮਝਦੇ ਆ ਵੀ ਕੋਈ ਹੋਰ ਕਰਨ ਦਿਆ, ਪਰ ਮਹਾਰਾਜ ਕਹਿੰਦੇ ਇਹ ਗੱਲ ਨਹੀਂ ਹੈਗੀ। ਮਤਲਬ ਗੁਰੂ ਹਰਗੋਬਿੰਦ ਸਾਹਿਬ ਉਹਨਾਂ ਨੂੰ ਵੀ ਭਾਣਾ ਮੰਨਣ ਦਾ ਹੀ ਉਪਦੇਸ਼ ਦੇ ਰਹੇ ਹੈ। ਆਖੋ ਵਾਹਿਗੁਰੂ ਵਾਹਿਗੁਰੂ, ਭਾਣਾ ਮੰਨਣ ਦਾ ਉਪਦੇਸ਼ ਦੇ ਰਹੇ ਹੈ। ਦੁੱਖ ਸੁੱਖ ਦਿਨ ਹਾਰ ਕਰਤਾਰਾ, ਅਪਰ ਨਹੀਂ ਕੋ ਜਗਤ ਮਝਾਰਾ। ਰਾਏ ਜੋਧ, ਇਹ ਸਭ ਕੁਝ ਹੁਕਮ ਵਿੱਚ ਹੈ, ਇਹ ਹੋ ਕੇ ਹੀ ਰਹਿਣਾ ਹੈ, ਪਰਮੇਸ਼ਰ ਦੇ ਨਾਲ ਜੁੜੋ। ਕਹਿੰਦੇ ਧੰਨ ਹਨ ਸਾਡੇ ਸਤਿਗੁਰੂ ਜੀ ਜਿਹੜੇ ਨਾ ਆਪ ਹੰਝੂ ਸੁੱਟਦੇ ਆ ਨਾ ਦੂਜਿਆਂ ਨੂੰ ਹੀ ਕਹਿੰਦੇ ਆ। ਆਪ ਬਹੁਤ ਉੱਚੀ ਅਵਸਥਾ, ਆਉਣ ਵਾਲਿਆਂ ਦੀ ਅਵਸਥਾ ਵੀ ਉੱਚੀ ਕਰ ਦਿੰਦੇ ਆ। ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੇ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਐਸੇ ਗੁਰ ਕੋ ਬਲ ਬਲ ਜਾਈਐ। ਧੰਨ ਗੁਰੂ ਹਰਗੋਬਿੰਦ ਸਾਹਿਬ, ਮੇਰੀ ਪੀੜ੍ਹੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਆਪਣੇ ਪੁੱਤਰ ਦੇ ਸਰੀਰ ਤਿਆਗਣ ਦੇ ਉੱਤੇ ਸਭ ਨੂੰ ਸਮਝਾ ਰਹੇ ਹਨ, ਭਾਈ ਪਰਮੇਸ਼ਰ ਦਾ ਭਾਣਾ ਹੈ, ਪਰਮੇਸ਼ਰ ਦੇ ਭਾਣੇ ਨੂੰ ਮਿੱਠਾ ਕਰਕੇ ਮੰਨੋ। ਜੋ ਮੇਰਾ ਵਾਹਿਗੁਰੂ ਕਰਦਾ ਹੈ ਉਹ ਠੀਕ ਕਰਦਾ ਹੈ, ਉਹ ਭਲੇ ਲਈ ਕਰਦਾ ਹੈ। ਸਤਿਗੁਰੂ ਜੀ ਕਿਰਪਾ ਕਰਨਾ, ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਿਸ਼ ਕਰਨੀ। ਸਾਰੀ ਸੰਗਤ ਪਿਆਰ ਨਾਲ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।